सॉरी आ पहला तो यह कि थानू वेट करनी पई है, हो सकता है कईयों नू डिसपॉइंटेड होना पिया जस्ट होवे, चेक इट। डिसपॉइंटेड होना पिया होवे करके असी रोंग साइड ते लॉगिन हो गए सी। सो किसी की फॉल्ट नहीं सी, पर प्रभु का धन्यवाद करते हैं कि अपना बहुत सोहना प्यारा जिहा बेटा आ जिन्हें सानू नोटिफिकेशन भेज दिता है कि तुसी गलत साइड ते आ। सो आप हुण फिर शुरू हो जाते हैं तो प्रभु का आप धन्यवाद करते। सच्ची तो ये इदा दिया चीज़ा होंदिया आ, कई बार तो असी पे टेंशन नहीं करते तो कई बार वैरी चाहता नहीं हों कि प्रभु जाए। कल भी असी रेडियो प्रोग्राम से जाना सीगा तो रास्ते दे विच एक्सीडेंट होया सी, सानू पता नहीं सी असी टाइम सर पहुँचना कि नहीं, पर पिता परमेश्वर का धन्यवाद करते हैं कि कोई भी ताकत प्रभु के वचन के विरुद्ध खड़ी रह नहीं सकी, अज भी नहीं रह सकी। सो असी थोड़ा सारयां दा बहुत निघा स्वागत करते हैं, प्रभु का धन्यवाद करते हैं कि उहदा वचन जिहड़ा आ उह दो धारी तलवार नालों भी तिखा आ ते उहो ही वचन देहधारी हो के इस दुनिया दे विच आया। आमेन। वो हैगे यीशु मसीह जी, ते क्रिसमस यीशु मसीह जी दी ही मनाई जांदी आ, उहनां दे जन्मदिन नूं ही क्रिसमस कहा जांदा आ। ते सारी दुनिया दे विच एक इह जन्म वा जां फंक्शन वा जिहड़ा सारी दुनिया दे विच हर तरह दे लोक मनाउंदे आ, ते पर सारयां दे मनाउण दे तरीके डिफरेंट वा। सारे सही आ, कोई गलत तरीका नहीं हैगा, जेकर ये जेदा जन्म आ ओ उस पार्टी दे विच होवे, ओ उस घर दे विच होवे, ओ उना दिलां दे विच होवे, तो कोई भी तरीका गलत नहीं हुंदा। आमेन। क्योंकि असी उहदी खुशी मनाउंदे, उहदा जन्मदिन मनाउंदे आ, ते जे जन्मदिन वाले दी खुशी मनाउणी आ ते बाली वारी मैं एक फैमिली नूं जाणदी आ, जे उहनां दे परिवार दे विच किसे दा जन्मदिन होवे उहनूं पुछया जांदा है तू की खाना है, तू की फैंसी है, तो की करना है, किहदे नाल अपना जन्मदिन मनाउणा है। इदां ही असीं भी जदों यीशु मसीह जी नूं पुछदे आ तो वह भी जरूर खुश हुंदे आ। सो आपां पिता परमेश्वर जी का धन्यवाद करते हैं कि उन्हें सानूं एक गिफ्ट दिता जिहड़ा यीशु मसीह आ, तो उस गिफ्ट दे विच अज आपां फिर देखांगे कि वह परमेश्वर जी ने क्यों दिता सीगा। आमेन। हालेलुया। ते असीं पिता परमेश्वर का धन्यवाद करते हुए तुहाडा भी धन्यवाद करते हैं कि तुसीं अज फिर अपना कीमती टाइम कढ के जुड़े हाँ। इस क्रिसमस में इन्ने बिजी नहीं होना आपां कि अपने कोल परमेश्वर का धन्यवाद करने का टाइम ना हो, परमेश्वर नूं शुक्र करना, परमेश्वर दी गिफ्ट वास्ते उहदी वडियाई करनी बहुत जरूरी है। सो आपां अपना स्कैड्यूल इदां प्रोग्राम बनाउणा आ जिथे असीं परमेश्वर नूं पहली जगह दईए, यीशु मसीह नूं पहली जगह दईए, ते उन्हां दे नाल नाल ही क्रिसमस मनाई जाती है। ते अजो अज आप प्रार्थना करते हैं, तो वचन पढ़ते हैं, तो उस बाद आप पास्टर जी को टाइम दें, करके बहुत टाइम हो गया आ, थोड़ी गलती नहीं साड़ी अपनी गलती सी, तो पर आप स्ट्रैच करूँगे ये जिदा भी परमेश्वर की कृपा हुई वो तो मंगते हैं। सो आप पहले वचन पढ़ते हैं तो फिर प्रार्थना करते हैं। लूका की किताब लूक चैप्टर 1:26 तो लैके 33 तक वा, लूका पहला चैप्टर 26 तो लैके 33 तक। छेवें महीने जिब्राइल दूत परमेश्वर दी वल्लों नासरत नामे गलील दे एक नगर विच एक कुआरी दे कोल भेजा गया, जेदी कुड़माई यूसुफ करके दाऊद दे घराने दे एक पुरश दे नाल होई सी, और उस कुआरी दा नाम सी मरियम। अते उसने उदे कोल अंदर आण के कहा, बधाई हो जिहदे उत्ते किरपा होई, प्रभु तेरे नाल है। पर वह इस वचन तो बहुत घबराई और सोचण लगी जो ये किहो जिही बधाई है। दूत ने उन्हूं आख्या, हे मरियम ना डर, क्यों जो तेरे उत्ते परमेश्वर की किरपा हुई है, अते वेख तू गर्भवंती होवेंगी और पुत्र जनेंगी, अते उदा नाम यीशु रखना, ओहो अत ओ महान होवेगा, अते अत महान दा पुत्र सदावेगा, अते प्रभु परमेश्वर ओदे पिता दाऊद दे तख्त उत्ते तख्त उनु देवेगा, ओ जुगो जुग जकूब दे घराने उत्ते राज करेगा। आमेन। परमेश्वर इस वचन दे उत्ते अपनी बरकत देवे। आजो आपां प्रार्थना करिए।
सच्चे पिता परमेश्वर जी असीं धन्नवाद तुहाडा शुक्र करदे तुहाडी वडियाई करदे हां कि तुसीं फिर सानूं एक दिन दिखा लिया जिस दिन दे विच असीं तुहाडे वचनां नूं देख सकदे हां सुन सकदे हां ते उत्ते गौर कर सकदे। प्रभु जी प्रार्थना करदी हां कि जिन्हें भी साढ़े जुड़न साढ़े नाल इस वेले जुड़ रहे तुहाडा प्रोग्राम देख रहे आ जिन्हें ने भी मगरों देखना प्रभु जी उन्हां नूं भी अपनी ब्लैसिंग देनी उन्हां नूं भी अपनी बहुत रकल देनी और जदों असीं शेयर करदे इस गुड न्यूज़ नूं प्रभु साढ़े उत्ते भी अपनी कृपा रखनी कि वचन सारा उस तरह जावे जिदा अज तुहाडे लोकां नूं लोड़ आ अज साडी समझ नूं खोल देना और सचमुच पिता परमेश्वर जी सब कुछ तुहाडे नां नूं जलाल पावे और तुहाडे बेटे बेटियां दी जिहड़े बहुत खास लोक आ जिहड़े तेरे चुने हुए लोक आ जिन्हां नूं तुसीं प्यार करदे आ उन्हां दी भी समझ नूं खोल देना कि इस वचन दे नाल उन्हां दा भी जीवन बदल जाए क्योंकि तुसीं अपने वचन कल के अगले लोगों को चंगियाई दिने प्यार दिने शांति दिने बरकत दिने जिन्हें भी साढ़े भैन भरा नौजवान बच्चे बजुर्ग देखते हैं उन्हां सारे दे उत्ते तेरी अज बरकत ठहरे तेरी शांति ठहरे और सचमुच सानू अपनी समझ दे नाल भर दो यीशु मसीह जी दे नाम दे विच पिता दे कोलों मंगदे ते पाउंदे हां आमेन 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 हालेलुया प्रेज गॉड थैंक यू ਬਹੁਤ ਖੁਸ਼ੀ ਹੈ ਆਪਾਂ ਫਿਰ ਇੱਕ ਵਾਰੀ ਜੁੜ ਸਕਦੇ ਹਾਂ ਅਤੇ ਅੱਜ ਆਪਾਂ ਕ੍ਰਿਸਮਸ ਦੇ ਬਾਰੇ ਦੇਖ ਰਹੇ ਹਾਂ ਅਤੇ ਕ੍ਰਿਸਮਸ ਆ ਗਈ ਆ ਡੈਕੋਰੇਸ਼ਨਸ ਲੱਗੇ ਹੋਏ ਆ ਤਿਆਰੀ ਕੀਤੀ ਹੋਈ ਆ ਅਤੇ ਬਹੁਤ ਖਾਣਾ ਬਹੁਤ ਲਿਆ ਕੇ ਰੱਖਿਆ ਸਭ ਕੁਛ ਤਿਆਰੀ ਕੀਤੀ ਆ ਪਰ ਕਈ ਵਾਰੀ ਅਸੀਂ ਜਦੋਂ ਕ੍ਰਿਸਮਸ ਮਨਾਉਣੀ ਹੁੰਦੀ ਆ ਇਹ ਇੱਕ ਬਰਥਡੇ ਆ ਇੱਕ ਜਨਮਦਿਨ ਆ ਅਤੇ ਕਈ ਵਾਰੀ ਸਾਨੂੰ ਉਹਨੂੰ ਸੱਦਣ ਦਾ ਚੇਤਾ ਭੁੱਲ ਜਾਂਦਾ ਆ ਦੁਨੀਆਂ 'ਚ ਨਹੀਂ ਹੁੰਦਾ ਹੈਗਾ ਪਰ ਕਈ ਵਾਰੀ ਅਸੀਂ ਕ੍ਰਿਸਮਿਸ ਵਾਲੇ ਟਾਈਮ ਵਿੱਚ ਚੇਤਾ ਭੁਲਾ ਦਿੰਦੇ ਹਾਂ ਕਿ ਇਹਦਾ ਬਰਥਡੇ ਆ ਅਸੀਂ ਉਹਨੂੰ ਸੱਦਿਆ ਅਤੇ ਅੱਜ ਆਪਾਂ ਉਹ ਦੇਖਣਾ ਕਿ ਇਹਦਾ ਬਰਥਡੇ ਉਹ ਕੌਣ ਆ ਅਤੇ ਕਿੱਦਾਂ ਉਹ ਦੁਨੀਆਂ ਦੇ ਵਿੱਚ ਆਇਆ ਸੀ ਉਹਦੇ ਬਾਰੇ ਆਪਾਂ ਪੜ੍ਹ ਕੇ ਆਏ ਪੜ੍ਹ ਕੇ ਹਟੇ ਹਾਂ ਲੂਕਾ ਦੀ ਕਿਤਾਬ ਦੇ ਵਿੱਚੋਂ ਆਪਾਂ ਦੇਖਦੇ ਹਾਂ ਜਦੋਂ ਜੀਸਸ ਨੇ ਇਸ ਦੁਨੀਆਂ ਦੇ ਵਿੱਚ ਆਉਣਾ ਸੀ ਬੇਬੀ ਬਣ ਕੇ ਪਹਿਲਾਂ ਸਵਰਗਦੂਤ ਭੇਜੇ ਗਏ ਸਵਰਗਦੂਤ ਆਉਂਦੇ ਆ ਉਹ ਅਨਾਊਂਸ ਕਰਦੇ ਆ ਕੋਈ ਸਪੈਸ਼ਲ ਆ ਰਿਹਾ ਆ ਕੋਈ ਖਾਸ ਆ ਰਿਹਾ ਆ ਬਹੁਤ ਘੱਟ ਸਵਰਗਦੂਤ ਆ ਕੇ ਇੱਦਾਂ ਅਨਾਊਂਸ ਕਰਦੇ ਆ ਮੇਰੇ ਖਿਆਲ 'ਚ ਜਿੰਨੀ ਵਾਰੀ ਇਹ ਅਨਾਊਂਸ ਹੋਇਆ ਸੀ ਕਿਸੇ ਦਾ ਹੋਇਆ ਹੀ ਨਹੀਂ ਹੈਗਾ ਸਵਰਗਦੂਤਾਂ ਨੇ ਆ ਕੇ ਦੱਸਿਆ ਵੀ ਇੱਕ ਬੱਚਾ ਆਉਣ ਵਾਲਾ ਆ ਸੋ ਸਾਡੇ ਵਾਸਤੇ ਖਾਸ ਆ ਇੰਪੋਰਟੈਂਟ ਆ ਵੀ ਅਸੀਂ ਜਾਣੀਏ ਵੀ ਇਹ ਕੌਣ ਆ ਸੋ ਇੱਥੇ ਪਰਮੇਸ਼ੁਰ ਦੇ ਜਿਹੜੇ ਸੱਜੇ ਹੱਥ ਜਾਂ ਪਰਮੇਸ਼ੁਰ ਦੇ ਮੂਹਰੇ ਸਵਰਗਦੂਤ ਖੜ੍ਹਾ ਰਹਿੰਦਾ ਉਹਦਾ ਨਾਂ ਗੈਬਰੀਅਲ ਅਤੇ ਪੰਜਾਬੀ 'ਚ ਆਪਾਂ ਜੈਬਰੀਅਲ ਸੱਦ ਲੈਂਦੇ ਹਾਂ ਉਹ ਨੇ ਆ ਕੇ ਅਨਾਊਂਸ ਕੀਤਾ ਮਰੀਅਮ ਨੂੰ ਦੱਸਿਆ ਬਈ ਤੂੰ ਇੱਕ ਬੱਚਾ ਜਨਮ ਦੇਣ ਵਾਲੀ ਆ ਅਤੇ ਉਹਦਾ ਨਾਂ ਵੀ ਦੱਸਿਆ ਤੁਸੀਂ ਕੀ ਰੱਖਣਾ ਉਹਦਾ ਨਾਂ ਯੇਸੂ ਰੱਖਣਾ ਕਰਕੇ ਉਹ ਆਪਣੇ ਲੋਕਾਂ ਨੂੰ ਆਪਣੇ ਪਾਪਾ ਉਹਨਾਂ ਦੇ ਪਾਪਾਂ ਤੋਂ ਬਚਾਊਗਾ ਸੋ ਉਹਦੇ ਨਾਲ ਆਪਾਂ ਦੇਖਦੇ ਹਾਂ ਇੱਕ ਮਿਸ਼ਨ ਵੀ ਨਾਲੇ ਹੀ ਆ ਉਹਨੇ ਕੀ ਕਰਨ ਆਇਆ ਉਹਦਾ ਕੀ ਕੰਮ ਹੋਣਾ ਆ ਪਰਮੇਸ਼ੁਰ ਦੇ ਵਾਸਤੇ ਇੰਨਾ ਖਾਸ ਸੀਗਾ ਕੋਈ ਸਪੈਸ਼ਲ ਕੰਮ ਵਾਸਤੇ ਭੇਜਿਆ ਸੀਗਾ ਪਰ ਇਹ ਬਹੁਤ ਖਾ ਇੰਪੋਰਟੈਂਟ ਸੀ ਬਈ ਪਰਮੇਸ਼ੁਰ ਸਵਰਗਦੂਤ ਭੇਜਦਾ ਆ ਅਨਾਊਂਸ ਕਰਨ ਨੂੰ ਅਤੇ ਉਹ ਦੱਸਦਾ ਆ ਮਥੀ ਦੀ ਕਿਤਾਬ ਦੇ ਵਿੱਚ ਵੀ ਉਹਦੇ ਪਹਿਲਾ ਚੈਪਟਰ ਦੀ 19-21 ਆਇਤ ਵਿੱਚ ਆਪਾਂ ਦੇਖਦੇ ਹਾਂ ਇੱਥੇ ਵੀ ਦੋ ਡਿਫਰੈਂਟ ਟਾਈਮ ਸਵਰਗਦੂਤ ਆ ਕੇ ਪਹਿਲਾਂ ਮਰੀਅਮ ਨੂੰ ਦੱਸਦਾ ਆ ਆਪਾਂ ਪੜ੍ਹ ਕੇ ਹਟੇ ਹਾਂ ਫਿਰ ਉਹ ਜੋਸਫ ਨੂੰ ਵੀ ਦੱਸਦਾ ਆ ਬਈ ਮਰੀਅਮ ਬੱਚਾ ਇੱਕ ਜਨਮ ਦੇਣ ਵਾਲੀ ਆ ਅਤੇ ਉਹ ਕੌਣ ਆ ਉਹਦਾ ਕੀ ਕੰਮ ਹੋਣਾ ਆ ਅਤੇ ਉਹ ਪਰਮੇਸ਼ੁਰ ਦਾ ਭੇਜਿਆ ਆ ਜੋ ਲਿਖਤ ਸੀਗੀ ਉਹ ਪੂਰੀ ਹੋ ਰਹੀ ਆ ਅਤੇ ਉਹਦੇ ਬਾਰੇ ਵੀ ਆਪਾਂ ਪੜ੍ਹਦੇ ਹਾਂ ਪਹਿਲਾ ਹੀ ਚੈਪਟਰ ਉਹਦੀ 19-21 ਆਇਤ ਤੱਕ Matthew chapter 1 verse 19 to 21 ਹਾਂਜੀ ਮਤੀ ਇੰਜੀਲ
ਉਹਦਾ ਪਹਿਲਾ ਚੈਪਟਰ ਤੇ ਉਹਦੀ 19ਵੀਂ ਤੋਂ ਲੈ ਕੇ 21 ਆਇਤ ਤੱਕ। ਤਦ ਉਹਦੇ ਪਤੀ ਯੂਸਫ ਨੇ, ਜਿਹੜਾ ਧਰਮੀ ਪੁਰਖ ਸੀ ਅਤੇ ਇਹ ਨਹੀਂ ਸੀ ਚਾਹੁੰਦਾ ਵੀ ਉਹਨੂੰ ਕਲੰਕਣ ਪ੍ਰਗਟ ਕਰੇ, ਇਹ ਦਲੀਲ ਕੀਤੀ ਜੋ ਉਹਨੂੰ ਚੁੱਪ ਕੀਤਿਆਂ ਤਿਆਗ ਦੇਵੇ। ਪਰ ਜਾਂ ਉਹ ਇਹਨਾਂ ਗੱਲਾਂ ਦੀ ਚਿੰਤਾ ਵਿੱਚ ਪਿਆ ਹੋਇਆ ਸੀ ਤਾਂ ਵੇਖੋ, ਪ੍ਰਭੂ ਦੇ ਇੱਕ ਦੂਤ ਨੇ ਸੁਪਨੇ ਵਿੱਚ ਉਹਨੂੰ ਦਰਸ਼ਨ ਦੇ ਕੇ ਕਿਹਾ, ਹੇ ਯੂਸਫ ਦਾਊਦ ਦੇ ਪੁੱਤਰ, ਤੂੰ ਆਪਣੀ ਪਤੀ ਪਤਨੀ ਮਰੀਅਮ ਨੂੰ ਆਪਣੇ ਘਰ ਲਿਆਉਣ ਤੋਂ ਨਾ ਡਰ, ਕਿਉਂਕਿ ਜਿਹੜਾ ਉਹਦੀ ਕੁੱਖ ਵਿੱਚ ਆਇਆ ਹੈ ਉਹ ਪਵਿੱਤਰ ਆਤਮਾ ਤੋਂ ਹੈ, ਅਤੇ ਉਹ ਪੁੱਤਰ ਜਣੇਗੀ ਅਤੇ ਤੂੰ ਉਹਦਾ ਨਾਮ ਯਿਸੂ ਰੱਖੀ, ਕਿਉਂ ਜੋ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਵੇਗਾ। ਆਮੇਨ ਆਮੇਨ। ਫਿਰ ਆਪਾਂ ਦੇਖਦੇ ਹਾਂ ਇੱਕ ਮਿਸ਼ਨ ਦੇ ਨਾਲ ਆਇਆ, ਨਾ ਵੀ ਸਵਰਗਾਂ ਤੋਂ ਆਇਆ, ਉਹਨੇ ਕੀ ਕੰਮ ਕਰਨਾ, ਕੀ ਉਹਦਾ ਮਿਸ਼ਨ ਆ। ਪਰ ਸਵਰਗਦੂਤ ਆ ਕੇ ਅਨਾਊਂਸ ਕਰਦੇ ਆ ਵੀ ਕੋਈ ਖਾਸ ਆ ਰਿਹਾ ਆ, ਬਹੁਤ ਇੰਪੋਰਟੈਂਟ ਪਰਸਨ ਆ ਰਿਹਾ ਆ। ਅਤੇ ਸੋ ਇਹ ਆਪਾਂ ਨੂੰ ਦੇਖਣ ਦੀ ਜ਼ਰੂਰਤ ਆ, ਕਾਹਦੇ ਇੰਨਾ ਇੰਪੋਰਟੈਂਟ ਸੀਗਾ ਜਿਹੜੇ ਸਵਰਗਦੂਤ ਪਰਮੇਸ਼ੁਰ ਭੇਜਦਾ ਪਹਿਲਾਂ ਅਤੇ ਉਹ ਆ ਕੇ ਅਨਾਊਂਸ ਕਰਦੇ, ਕੌਣ ਸੀਗਾ ਉਹ, ਉਹਦੇ ਬਾਰੇ ਆਪਾਂ ਦੇਖ ਰਹੇ ਹਾਂ। ਇੱਥੇ ਇਕੱਲਾ ਮਰੀਅਮ ਨੂੰ ਤਾਂ ਜੋਸਫ ਨੂੰ ਨਹੀਂ, ਪਰ ਜਿਹੜੇ ਬਾਹਰ ਲੋਕ ਆਪਣੇ ਪਸ਼ੂ ਚਾਰ ਰਹੇ ਸੀ, ਰਾਤ ਨੂੰ ਦੇਖਭਾਲ ਕਰਦੇ ਸੀ, ਉੱਥੇ ਵੀ ਸਵਰਗਦੂਤ ਆਏ, ਉਹਨਾਂ ਦੇ ਬਾਰੇ ਵੀ ਆਪਾਂ ਪੜ੍ਹਨ ਲੱਗੇ ਹਾਂ। ਉਹ ਲੂਕਾ ਦੀ ਕਿਤਾਬ, ਉਹਦਾ ਲੂਕ ਚੈਪਟਰ 2 ਵਰਸ 8 ਟੂ 12। ਲੂਕਾ ਉਹਦਾ ਦੂਜਾ ਚੈਪਟਰ ਅਤੇ 8 ਤੋਂ ਲੈ ਕੇ 12 ਤੱਕ ਆਪਾਂ ਪੜ੍ਹਦੇ ਹਾਂ। ਉਸ ਦੇਸ਼ ਵਿੱਚ ਯਾਲੀ ਸਨ ਜੋ ਰੜ ਵਿੱਚ ਰਹਿੰਦੇ ਅਤੇ ਰਾਤ ਨੂੰ ਆਪਣੇ ਇੱਜੜ ਦੀ ਰਾਖੀ ਕਰਦੇ ਸਨ। ਪ੍ਰਭੂ ਦਾ ਇੱਕ ਦੂਤ ਉਹਨਾਂ ਦੇ ਕੋਲ ਆ ਖਲੋਤਾ ਅਤੇ ਪ੍ਰਭੂ ਦਾ ਤੇਜ ਉਹਨਾਂ ਦੇ ਚੁਫੇਰੇ ਜੰਮ ਗਿਆ ਅਤੇ ਉਹ ਬਹੁਤ ਹੀ ਡਰ ਗਏ। ਤਾਂ ਦੂਤ ਨੇ ਉਹਨਾਂ ਨੂੰ ਆਖਿਆ, ਨਾ ਡਰੋ, ਕਿਉਂਕਿ ਵੇਖੋ ਮੈਂ ਤੁਹਾਨੂੰ ਵੱਡੀ ਖੁਸ਼ੀ ਦੀ ਖਬਰ ਸੁਣਾਉਂਦਾ ਹਾਂ ਜੋ ਸਾਰੀ ਪਰਜਾ ਦੇ ਲਈ ਹੋਵੇਗੀ, ਭਈ ਦਾਊਦ ਦੇ ਨਗਰ ਵਿੱਚ ਅੱਜ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ, ਜਿਹੜਾ ਮਸੀਹ ਪ੍ਰਭੂ ਹੈ, ਅਤੇ ਤੁਹਾਡੇ ਲਈ ਇਹ ਪਤਾ ਹੈ ਕਿ ਤੁਸੀਂ ਇੱਕ ਬਾਲਕ ਨੂੰ ਕੱਪੜੇ ਦੇ ਵਿੱਚ ਲਪੇਟਿਆ ਹੋਇਆ ਅਤੇ ਖੁਰਲੀ ਵਿੱਚ ਪਿਆ ਹੋਇਆ ਵੇਖੋਗੇ। ਆਮੇਨ। ਇੱਥੇ ਆਪਾਂ ਦੇਖਦੇ ਹਾਂ ਜਿਹੜੇ ਸ਼ੈਪਰਡਸ ਆ ਉਹ ਰਾਤ ਨੂੰ ਹਨੇਰੇ ਦੇ ਵਿੱਚ, ਹੋ ਸਕਦਾ ਧੂਣੀ ਲਾਈ ਹੋਵੇ, ਹੋ ਸਕਦਾ ਉਹ ਉੱਥੇ ਆਪਣੇ ਡੰਗਰਾਂ ਦੀ ਦੇਖਭਾਲ ਕਰਦੇ ਆ, ਪਰ ਇੱਕ ਸਵਰਗਦੂਤ ਆਉਂਦਾ ਆ ਅਤੇ ਉੱਥੇ ਸਾਰੇ ਲੋ ਹੀ ਲੋ ਹੋ ਜਾਂਦੀ, ਬਾਈਬਲ ਦੱਸਦੀ ਆ। ਅਤੇ ਉਹ ਆ ਕੇ ਇਹ ਸੁਨੇਹਾ ਦਿੱਤਾ, ਕਹਿੰਦਾ ਇੱਕ ਖੁਸ਼ੀ ਦਾ ਟਾਈਮ ਆ, ਇੱਕ ਮੈਂ ਕਹਿੰਦਾ ਚੰਗੀ ਖਬਰ ਲੈ ਕੇ ਆਇਆ। ਬਹੁਤ ਵਾਰੀ ਸਾਡੇ ਕੋਲ ਚੰਗੀਆਂ ਖਬਰਾਂ ਨਹੀਂ ਆਉਂਦੀਆਂ, ਖਰਾਬ ਖਬਰਾਂ ਆਉਂਦੀਆਂ, ਪਰ ਇੱਥੇ ਸਵਰਗਦੂਤਾਂ 'ਚ ਸਵਰਗਾਂ ਦੇ ਵਿੱਚੋਂ ਪਰਮੇਸ਼ਰ ਨੇ ਸਵਰਗਦੂਤ ਨੂੰ ਭੇਜਿਆ ਵੀ ਉਹਨਾਂ ਨੂੰ ਜਾ ਕੇ ਚੰਗੀ ਖਬਰ ਦੇ ਕੇ ਆ, ਇੱਕ ਮੁਕਤੀਦਾਤਾ, ਇੱਕ ਮੁਕਤੀਦਾਤਾ ਜਰਮਿਆ ਆ। ਅਤੇ ਉਹ ਦੱਸਦਾ ਵੀ ਤੁਸੀਂ ਕਿੱਥੇ ਉਹਨੂੰ ਪਾਉਂਗੇ, ਕਿੱਥੇ ਹੋਊਗਾ, ਡੇਵਿਡ ਦੇ ਸ਼ਹਿਰ ਦੇ ਵਿੱਚ ਪਸ਼ੂਆਂ ਦੇ ਅੰਦਰ ਉਹਨੇ ਜਨਮ ਲਿਆ ਆ। ਸਵਰਗਦੂਤ ਉਹਨਾਂ ਨੂੰ ਬਹੁਤ ਕਲੀਅਰਲੀ ਦੱਸ ਰਹੇ ਆ ਕਿੱਥੇ ਆ ਉਹ। ਜਦੋਂ ਉਹ ਦੱਸ ਸਕਦੇ ਆ, ਉਹ ਦੇਖਣ ਵੀ ਜਾਂਦੇ ਆ ਤਾਂ ਉੱਥੇ ਪਾਉਂਦੇ ਆ ਉਹ। ਸੋ ਇੰਨਾ ਖਾਸ ਸੀਗਾ, ਆਪਾਂ ਦੇਖਦੇ ਹਾਂ ਬਈ ਬਹੁਤ ਅਜੀਬ ਤਰ੍ਹਾਂ ਪਰਮੇਸ਼ੁਰ ਸਵਰਗਦੂਤ ਨੂੰ ਭੇਜਦਾ ਆ ਇਹ ਸੁਨੇਹਾ ਸਾਡੇ 'ਤੇ ਪਹੁੰਚਾਉਣ ਨੂੰ, ਇਹ ਦੁਨੀਆ ਨੂੰ ਪਤਾ ਲੱਗ ਜਾਵੇ ਬਈ ਇੱਕ ਆ ਗਿਆ, ਕੌਣ ਆ, ਕਿਹੜਾ ਇੰਨਾ ਖਾਸ ਆ ਬਈ ਜਿਹੜਾ ਇੰਨੀ ਵਾਰੀ ਪਰਮੇਸ਼ੁਰ ਅਨਾਊਂਸ ਕਰਦਾ ਆ ਬਈ ਇੱਕ ਮੁਕਤੀਦਾਤਾ ਆਉਣ ਵਾਲਾ ਆ, ਜਿਹੜਾ ਪਾਪਾਂ ਤੋਂ ਆਜ਼ਾਦ ਕਰੂਗਾ ਉਹ ਆਉਣ ਵਾਲਾ ਆ, ਜਿਹੜੇ ਆਪਣੇ ਲੋਕਾਂ ਦੇ ਪਾਪਾਂ ਦੀ ਮਾਫ਼ੀ ਖਰੀਦੂਗਾ ਉਹ ਆਉਣ ਵਾਲਾ, ਉਹ ਆ ਗਿਆ ਆ, ਉਹਦੇ ਬਾਰੇ ਸਾਨੂੰ ਬਾਰ ਬਾਰ ਦੱਸ ਰਹੇ ਆ। ਫਿਰ ਆਪਾਂ ਦੇਖਦੇ ਹਾਂ ਜਦੋਂ ਉਹਦਾ ਜਨਮ ਹੁੰਦਾ ਆ ਅਤੇ ਉੱਥੇ ਹੋਰ ਵੀ ਸਾਰੇ ਸਵਰਗੀ ਆ ਜਾਂਦੇ ਆ ਅਤੇ ਉਹ ਕੀ ਕਰਦੇ ਆ,
ਉਹ ਗਾਣੇ ਗਾਉਂਦੇ ਆ ਤੇ ਧੰਨਵਾਦ ਕਰਦੇ ਆ ਪਰਮੇਸ਼ੁਰ ਦਾ। ਤਾਂ ਹੀ ਆਪਾਂ ਦੇਖਦੇ ਹਾਂ ਕ੍ਰਿਸਮਸ ਨੂੰ ਆਪਾਂ ਕਹਿੰਦੇ ਹੁੰਦੇ ਕੈਰੋਲ ਸਿੰਗਿੰਗ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਪਰ ਇੱਥੇ ਕਾਪੀ ਕਰਦੇ ਹਾਂ। ਪਰਮੇਸ਼ੁਰ ਨੇ ਆਪਣੇ ਸਵਰਗਦੂਤਾਂ ਨੂੰ ਅਤੇ ਹੋਰ ਸਵਰਗਾਂ ਵਿੱਚੋਂ ਕ੍ਰੀਚੀਅਰਸ ਨੂੰ ਭੇਜਿਆ, ਜਾਓ ਧਰਤੀ ਵਿੱਚ ਜਾ ਕੇ ਖੁਸ਼ੀ ਮਨਾਓ ਕਰਕੇ ਕੁਛ ਖਾਸ ਹੋਇਆ ਆ। ਸਾਨੂੰ ਕਿਸੇ ਤਰ੍ਹਾਂ ਵੀ ਸ਼ੱਕ ਨਾ ਰਹੇ, ਇਹ ਮਾਮੂਲੀ ਜਿਹੀ ਚੀਜ਼ ਨਹੀਂ ਹੈਗੀ, ਬਹੁਤ ਇੰਪੋਰਟੈਂਟ ਆ। ਇਸ ਕਰਕੇ ਸਵਰਗਾਂ ਵਾਸਤੇ ਬਹੁਤ ਇੰਪੋਰਟੈਂਟ ਸੀ ਅਤੇ ਸਾਡੇ ਵਾਸਤੇ ਵੀ ਬਹੁਤ ਖਾਸ ਆ। ਸੋ ਵੀ ਵਿਲ ਰੀਡ ਫਰੋਮ ਲੂਕ ਚੈਪਟਰ 2 ਵਰਸ 8 ਟੂ 12 ਸੋਰੀ 13 ਟੂ 15 ਹਾਂਜੀ ਲੂਕ 2 13 ਟੂ 15 ਹਾਂਜੀ ਲੂਕਾ ਉਹਦਾ ਚੈਪਟਰ 2 13 ਤੇ 15 13 ਤੋਂ ਲੈ ਕੇ 15 ਅੱਜ ਤੱਕ। ਤਾਂ ਇੱਕਦਮ ਸੁਰਗ ਦੀ ਫੌਜ ਦਾ ਇੱਕ ਜਥਾ ਉਸ ਦੂਤ ਦੇ ਨਾਲ ਹੋ ਕੇ ਪਰਮੇਸ਼ਵਰ ਦੀ ਉਸਤਤ ਕਰਦਾ ਅਤੇ ਇਹ ਕਹਿੰਦਾ ਸੀ ਪਰਮ ਧਾਮ ਵਿੱਚ ਪਰਮੇਸ਼ਵਰ ਦੀ ਵਡਿਆਈ ਅਤੇ ਧਰਤੀ ਉੱਤੇ ਸ਼ਾਂਤੀ ਉਹਨਾਂ ਲੋਕਾਂ ਵਿੱਚ ਜਿਨ੍ਹਾਂ ਦੇ ਨਾਲ ਉਹ ਪ੍ਰਸੰਨ ਹੈ। ਤਾਂ ਇਉਂ ਹੋਇਆ ਕਿ ਜਦ ਦੂਤ ਉਹਨਾਂ ਦੇ ਕੋਲੋਂ ਆਕਾਸ਼ ਉੱਤੇ ਚਲੇ ਗਏ ਤਦ ਯਾਲੀਆਂ ਨੇ ਆਪਸ ਵਿੱਚ ਆਖਿਆ ਆਓ ਹੁਣ ਬੈਥਲਹਮ ਤੇ ਕਰ ਚੱਲੀਏ ਅਤੇ ਇਸ ਗੱਲ ਨੂੰ ਜੋ ਹੋਈ ਹੈ ਵੇਖੀਏ ਜਿਹਦੀ ਪ੍ਰਭੂ ਨੇ ਸਾਨੂੰ ਖਬਰ ਦਿੱਤੀ ਹੈ। ਆਮੇਨ ਆਮੇਨ। ਇੱਕ ਆਨੰਦ, ਇੱਕ ਖੁਸ਼ੀ, ਇੱਕ ਸ਼ਾਂਤੀ ਵਾਲਾ ਟਾਈਮ ਆ ਤੇ ਪਰਮੇਸ਼ਰ ਨੇ ਸਵਰਗਦੂਤ ਤੇ ਹੋਰ ਕ੍ਰੀਚਰਸ ਸਵਰਗਾਂ ਵਿੱਚੋਂ ਭੇਜੇ ਜਿਹੜੇ ਕਲੇ ਅਨਾਊਂਸ ਨਹੀਂ ਕਰਦੇ ਪਰ ਉਹ ਗਾਉਂਦੇ ਵਜਾਉਂਦੇ ਆ। ਅਤੇ ਜਦੋਂ ਇਹ ਸਭ ਕੁਝ ਹੋ ਜਾਂਦਾ ਆ ਫਿਰ ਆਪਾਂ ਪੜ੍ਹਦੇ ਹਾਂ ਉਹ ਜਿਹੜੇ ਆਪਣੇ ਭੇਡਾਂ ਨੂੰ ਚਾਰਦੇ ਸੀਗੇ ਉਹ ਜਾਂਦੇ ਆ ਅਤੇ ਜਿੱਥੇ ਉਹਨੇ ਦੱਸਿਆ ਸੀ ਉਹ ਜਾ ਕੇ ਦੇਖਦੇ ਆ ਸੱਚੀ ਉੱਦਾਂ ਹੀ ਹੁੰਦੀ ਆ। ਫਿਰ ਉਹ ਵੀ ਜਾ ਕੇ ਉਹਦੇ ਮੂਹਰੇ ਮੱਥਾ ਟੇਕਦੇ ਆ ਉਹਨੂੰ ਪੂਜਦੇ ਕਰਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿੰਨਾ ਇੰਪੋਰਟੈਂਟ ਆ, ਕਿੰਨਾ ਖਾਸ ਆ। ਜੇ ਪਰਮੇਸ਼ਰ ਨੇ ਸਵਰਗਦੂਤ ਭੇਜੇ ਆ ਹੋਰ ਵੀ ਸਵਰਗਾਂ ਵਿੱਚੋਂ ਬੀਇੰਗਸ ਭੇਜੇ ਆ ਜਿਹੜੇ ਵਰਸ਼ਿਪ ਕਰਨ ਆਏ ਆ, ਗਾਉਣ ਆਏ ਆ, ਸੁਨੇਹਾ ਦੱਸਣ ਆਏ ਆ, ਤਾਂ ਫਿਰ ਜ਼ਰੂਰੀ ਖਾਸ ਹੋਊਗਾ। ਸੋ ਪ੍ਰੇਜ਼ ਦ ਲੋਰਡ। ਆਪਾਂ ਇੱਥੇ ਦੇਖਦੇ ਹਾਂ ਵੀ ਜੇ ਉਦੋਂ ਇੰਨਾ ਖਾਸ ਸੀਗਾ ਹੁਣ ਉਦੋਂ ਵੀ ਜ਼ਿਆਦਾ ਖਾਸ ਆ। ਇਸ ਕਰਕੇ ਆਪਾਂ ਕ੍ਰਿਸਮਸ ਨੂੰ ਖੁਸ਼ੀਆਂ ਮਨਾਉਂਦੇ ਹਾਂ, ਇਸ ਕਰਕੇ ਆਪਾਂ ਕ੍ਰਿਸਮਸ ਨੂੰ ਯਾਦ ਕਰਦੇ ਹਾਂ ਬਈ ਪਰਮੇਸ਼ਰ ਨੇ ਸਾਡੇ ਵਾਸਤੇ ਕੀ ਕੀਤਾ ਸੀਗਾ, ਕਿੰਨੇ ਵੱਡੇ ਕੰਮ ਕੀਤੇ ਸੀਗੇ। ਆਪਾਂ ਲੂਕਾ ਦੀ ਕਿਤਾਬ ਦੇ ਵਿੱਚ ਦ ਬੁੱਕ ਆਫ ਲੂਕ ਚੈਪਟਰ 1 ਵਰਸ 17 ਇਟ ਉਦੋਂ ਵੀ ਅਨਾਊਂਸ ਕੀਤਾ ਜਾਂਦਾ ਅਤੇ ਉਹਦੇ ਬਾਰੇ ਵੀ ਆਪਾਂ ਪੜ੍ਹਦੇ ਹਾਂ। ਲੂਕਾ ਉਹਦਾ ਪਹਿਲਾ ਚੈਪਟਰ 17ਵੀਂ ਆਇਤ ਉਹ ਉਸਦੇ ਅੱਗੇ ਅੱਗੇ ਏਲੀਆ ਦੇ ਆਤਮਾ ਔਰ ਬਲ ਨਾਲ ਚੱਲੇਗਾ ਜੋ ਪੇਵਾਂ ਦੇ ਦਿਲਾਂ ਨੂੰ ਬਾਲਕਾਂ ਦੀ ਵੱਲ ਅਤੇ ਬੇਮੁੱਖਾਂ ਨੂੰ ਧਰਮੀਆਂ ਦੀ ਬੁੱਧ ਦੀ ਵੱਲ ਮੋੜੇ ਪਈ ਪ੍ਰਭੂ ਦੇ ਲਈ ਸੁਧਾਰੀ ਹੋਈ ਕੌਮ ਨੂੰ ਤਿਆਰ ਕਰੇ। ਆਮੇਨ। ਇੱਥੇ ਇਕੱਲੇ ਆਪਾਂ ਸਵਰਗਦੂਤਾਂ ਦੇ ਬਾਰੇ ਨਹੀਂ ਪੜ੍ਹਦੇ ਹੈਗੇ, ਇੱਥੇ ਆਪਾਂ ਦੇਖਦੇ ਹਾਂ ਪਰਮੇਸ਼ਰ ਨੇ ਇੱਕ ਆਦਮੀ ਨੂੰ ਵੀ ਪਹਿਲਾਂ ਭੇਜਿਆ। ਉਹਦਾ ਕੰਮ ਸੀਗਾ ਜਦੋਂ ਮੁਕਤੀਦਾਤਾ ਆਇਆ, ਜਦੋਂ ਯੇਸੂ ਮਸੀਹ ਆਇਆ, ਉਹਨੇ ਦੁਨੀਆਂ ਨੂੰ ਖਬਰ ਦੇਣੀ ਆ, ਉਹਨੇ ਦੱਸਣਾ ਆ ਵੀ ਆਹ ਆ ਜਿਹਨੂੰ ਪਰਮੇਸ਼ਰ ਨੇ ਭੇਜਿਆ ਆ। ਉਹਦਾ ਇਸ ਕੰਮ ਨੂੰ ਆਦਮੀ ਨੂੰ ਪਹਿਲਾਂ ਭੇਜਿਆ ਵੀ ਉਹ ਖੁਸ਼ਖਬਰੀ ਸਾਡੇ 'ਤੇ ਪਹੁੰਚਾਉਣ ਨੂੰ। ਦੇਖੋ ਪਹਿਲਾਂ ਸਵਰਗਦੂਤ ਆਏ, ਫਿਰ ਆਪਾਂ ਦੇਖਦੇ ਹਾਂ ਬਹੁਤ ਜ਼ਿਆਦਾ ਸਵਰਗਦੂਤ ਇਕੱਠੇ ਹੋ ਗਏ, ਗਾ ਵਜਾ ਕੇ ਗਏ। ਤਾਂ ਫਿਰ ਆਪਾਂ ਇਹ ਵੀ ਪੜ੍ਹਦੇ ਹਾਂ ਪਰਮੇਸ਼ਰ ਨੇ ਆਦਮੀ ਵੀ ਇੱਕ ਪਹਿਲਾਂ ਭੇਜਿਆ ਸੀਗਾ ਵੀ ਕਿਸੇ ਤਰ੍ਹਾਂ ਸਾਨੂੰ ਕਿਸੇ ਚੀਜ਼ ਦੀ ਵੀ ਸ਼ੱਕ ਨਾ ਰਹੇ, ਜਿਹੜਾ ਆ ਕੇ ਸਾਨੂੰ ਖੁਸ਼ਖਬਰੀ ਦੱਸੂਗਾ ਅਤੇ ਦੱਸੂਗਾ ਵੀ ਆਹਾ ਉਹ ਆਦਮੀ ਸੀਗਾ। ਉਹਦੇ ਬਾਰੇ ਆਪਾਂ ਪੜ੍ਹ ਰਹੇ ਹਾਂ। ਉਹਦਾ ਨਾਂ ਸੀ ਯੂਹੰਨਾ ਬੈਪਟਿਜ਼ਮ ਦੇਣ ਵਾਲਾ, ਆਪਾਂ ਉਹਨੂੰ ਕਈ ਵਾਰੀ ਸੱਦਦੇ ਹਾਂ। ਅਤੇ ਉਹਦੇ ਬਾਰੇ ਆਪਾਂ ਥੋੜ੍ਹੀ ਜਿਹਾ ਹੋਰ ਪੜ੍ਹਦੇ ਹਾਂ। ਜੌਨ ਚੈਪਟਰ 1 ਵਰਸ 22 ਐਂਡ 23 ਹਾਂਜੀ ਯੂਹੰਨਾ ਦੇ ਇੰਜੀਲ ਉਹਦਾ ਪਹਿਲਾ ਚੈਪਟਰ ਅਤੇ ਉਹਦੀ 22 ਅਤੇ 23 ਆਇਤ ਆਪਾਂ ਪੜ੍ਹਨ ਲੱਗੇ। ਇੱਥੇ ਇੱਦਾਂ ਲਿਖਿਆ
उपरंत उन्होंने उसनु आख्या, फिर तू कौन है ता जो असी अपने भेजण वालियां नु उत्तर देईए, तू अपने विखे की आखदा है। उसने कहा कि जिस प्रकार यशायाह नबी ने आख्या, मैं उजाड़ विच इक होका देण वाले दी आवाज़ हाँ कि प्रभु दा रास्ता सीधा करो। आमीन। ਕਹਿੰਦਾ ਮੇਰੇ ਬਾਰੇ ਪਹਿਲਾਂ ਲਿਖਿਆ ਗਿਆ ਸੀ ਆਇਜ਼ਾਇਆ ਦੇ ਵਿੱਚ, ਮੈਂ ਇੱਕ ਹੋਕਾ ਦੇਣ ਵਾਲਾ ਆ ਤੇ ਕਹਿੰਦਾ ਮੈਂ ਆਇਆ ਤੁਹਾਨੂੰ ਦੱਸਣ ਨੂੰ ਵੀ ਉਹਦਾ ਰਾਸਤਾ ਤਿਆਰ ਕਰਨ ਆਇਆ ਜਿਹੜਾ ਮੇਰੇ ਮਗਰ ਆ ਰਿਹਾ ਹੈ। ਦੇਖੋ ਇੰਨਾ ਖਾਸ ਸੀ, ਇੰਨਾ ਇੰਪੋਰਟੈਂਟ ਸੀਗਾ, ਸਵਰਗਦੂਤ ਭੇਜੇ, ਆਦਮੀ ਵੀ ਪਹਿਲਾਂ ਭੇਜਿਆ, ਰਾਸਤਾ ਤਿਆਰ ਕਰਦਾ ਤੇ ਲੋਕਾਂ ਨੂੰ ਦੱਸਦਾ ਆ ਵੀ ਆਉਣ ਵਾਲਾ ਆ, ਫਿਰ ਜਦੋਂ ਆ ਜਾਂਦਾ ਆ ਉਹਨੂੰ ਪਛਾਣਦਾ ਦੇਖ ਦਿੰਦਾ ਆ ਤੇ ਉਹ ਦੱਸਦਾ ਵੀ ਆ। ਕਹਿੰਦਾ ਮੈਨੂੰ ਪਰਮੇਸ਼ਰ ਦੱਸਿਆ ਸੀ ਵੀ ਤੂੰ ਕਿੱਦਾਂ ਉਹਨੂੰ ਪਛਾਣਨਾ ਆ, ਉਹ ਵੀ ਆਪਾਂ ਪਹਿਲਾਂ ਯਸ਼ਾਇਆਹ ਦੀ ਕਿਤਾਬ ਦੇ ਵਿੱਚੋਂ ਪੜ੍ਹਦੇ ਹਾਂ, ਜਿਹੜਾ ਉਹ ਕਹਿੰਦਾ ਸੀ ਮੈਂ ਭੇਜੂੰਗਾ ਅਤੇ ਉਹ ਕੌਣ ਹੋਊਗਾ, ਕਿਹੜਾ ਉਹ ਖਾਸ ਆਦਮੀ ਹੈ ਜਿਹਦੇ ਬਾਰੇ ਤੂੰ ਦੱਸਦੇ ਆ। ਆਇਜ਼ਾਇਆਹ ਦੀ ਕਿਤਾਬ ਦੇ ਵਿੱਚੋਂ ਬੁੱਕ ਆਫ ਆਇਜ਼ਾਇਆਹ ਚੈਪਟਰ 9 ਵਰਸ 6 ਐਂਡ 7 ਯਸ਼ਾਇਆਹ ਦੀ ਕਿਤਾਬ ਹੈ, ਓਲਡ ਟੈਸਟਮੈਂਟ ਵਿੱਚ ਆ ਅਤੇ ਇਹ ਨੌਵਾਂ ਚੈਪਟਰ ਵਾ ਅਤੇ ਉਹਦੀ ਆਪਾਂ 6 ਤਾਂ 7 ਆਇਤ ਵਿੱਚ ਪੜ੍ਹਨ ਲੱਗੇ। ਸਾਡੇ ਲਈ ਤਾਂ ਇੱਕ ਬਾਲਕ ਜੰਮਿਆ ਅਤੇ ਸਾਨੂੰ ਇੱਕ ਪੁੱਤਰ ਬਖਸ਼ਿਆ ਗਿਆ, ਰਾਜ ਉਹਦੇ ਮੋਢੇ ਉੱਤੇ ਹੋਵੇਗਾ ਅਤੇ ਉਹਦਾ ਨਾਮ ਇਉਂ ਸੱਦਿਆ ਜਾਵੇਗਾ, ਅਚਰਜ ਸਲਾਹੂ ਸ਼ਕਤੀਮਾਨ ਪਰਮੇਸ਼ਰ ਅਨਾਦੀ ਪਿਤਾ ਸ਼ਾਂਤੀ ਦਾ ਰਾਜਕੁਮਾਰ। ਉਹਦੇ ਰਾਜ ਦੀ ਤਰੱਕੀ ਅਤੇ ਸਲਾਮਤੀ ਦੀ ਕੋਈ ਹੱਦ ਨਾ ਹੋਵੇਗੀ। ਦਾਊਦ ਦੀ ਰਾਜ ਗੱਦੀ ਉੱਤੇ ਅਤੇ ਉਹਦੀ ਪਾਤਸ਼ਾਹੀ ਉੱਤੇ, ਵੀ ਉਹ ਉਸਨੂੰ ਕਾਇਮ ਕਰੇ ਅਤੇ ਨਿਆਂ ਅਤੇ ਧਰਮ ਨਾਲ ਉਸਨੂੰ ਹੁਣ ਤੋਂ ਜੁਗੋ ਜੁਗ ਸੰਭਾਲੇ, ਸੈਨਾ ਦੇ ਯਹੋਵਾ ਦੀ ਅਣਖ ਇਹ ਕਰੇਗੀ। ਆਮੇਨ ਆਮੇਨ। ਸੋ ਇੱਥੇ ਉਹ ਸਾਨੂੰ ਦੱਸਦਾ ਪੂਰਾ ਟਾਈਟਲ, ਉਹ ਜਾਂ ਸਮ ਆਫ ਦਾ ਟਾਈਟਲਸ, ਅਤੇ ਸਾਨੂੰ ਦੱਸਦਾ ਆ ਕਹਿੰਦਾ ਫੋਰ ਓਨ ਟੂ ਅਸ ਅ ਚਾਇਲਡ ਇਜ਼ ਬੋਰਨ, ਓਨ ਟੂ ਅਸ ਸਨ ਇਜ਼ ਗਿਵਨ, ਐਂਡ ਦ ਗਵਰਨਮੈਂਟ ਸ਼ਾਲ ਬੀ ਅਪਨ ਹਿਸ ਸ਼ੋਲਡਰਸ। ਉਹ ਹੀ ਰੂਲ ਕਰੂਗਾ, ਉਹਦੇ ਉੱਤੇ ਸਾਰਾ ਰੱਖਿਆ ਆ। ਅਤੇ ਫਿਰ ਉਹ ਦੱਸਦਾ ਐਂਡ ਹਿਸ ਨੇਮ ਸ਼ਾਲ ਬੀ ਕੋਲਡ ਵੰਡਰਫੁਲ ਕਾਉਂਸਲਰ ਮਾਈਟੀ ਗਾਡ ਐਵਰਲਾਸਟਿੰਗ ਫਾਦਰ ਪ੍ਰਿੰਸ ਆਫ ਪੀਸ। ਇਹ ਉਹਦੇ ਟਾਈਟਲ ਸੁਣੇ ਆ, ਤਾਂ ਹੀ ਉਹ ਇੰਨਾ ਖਾਸ ਆ, ਇੰਨਾ ਇੰਪੋਰਟੈਂਟ ਆ, ਇੰਨੇ ਡਿਫਰੈਂਟ ਡਿਫਰੈਂਟ ਮੈਸੇਜ ਸਾਨੂੰ ਭੇਜੇ ਗਏ ਆ, ਸਾਨੂੰ ਕਿਸੇ ਚੀਜ਼ ਦੀ ਵੀ ਸ਼ੱਕ ਨਾ ਰਹੇ। ਪਰ ਆਪਾਂ ਦੇਖਦੇ ਹਾਂ ਦੁਨੀਆ ਨੂੰ ਹੱਲੇ ਵੀ ਪਤਾ ਨਹੀਂ ਹੈਗਾ, ਇੰਨਾ ਪਰਮੇਸ਼ਰ ਨੇ ਕਲੀਅਰਲੀ ਸਾਨੂੰ ਦੱਸਿਆ, ਪਰ ਅਸੀਂ ਹੱਲੇ ਵੀ ਭੁਲੇਖਿਆ ਦੇ ਵਿੱਚ ਹਾਂ। ਇਸ ਕ੍ਰਿਸਮਸ ਨੂੰ ਅਸੀਂ ਪਰਸੂਏਡਿਡ ਹੋ ਸਕਦੇ ਹਾਂ, ਇਸ ਕ੍ਰਿਸਮਸ ਨੂੰ ਅਸੀਂ ਸਹੀ ਤਰ੍ਹਾਂ ਦੇਖ ਸਕਦੇ ਹਾਂ। ਪਰਮੇਸ਼ਰ ਨੇ ਇੱਕ ਨੂੰ ਭੇਜਿਆ ਆ ਜਿਹਨੇ ਸਾਡੇ ਪਾਪ ਮਾਫ਼ ਕਰ ਸਕਦਾ ਆ, ਜਿਹਨੇ ਸਾਡੇ ਪਾਪ ਚੱਕ ਕੇ ਲੈ ਜਾਣੇ ਆ, ਤਾਂ ਹੀ ਇੰਨਾ ਇੰਪੋਰਟੈਂਟ ਸੀਗਾ। ਫਿਰ ਦੂਸਰੀ ਕਈ ਚੀਜ਼ਾਂ ਸਾਨੂੰ ਦੱਸਦਾ ਆ ਇੰਪੋਰਟੈਂਟ, ਸਾਨੂੰ ਸ਼ਾਂਤੀ ਦੇ ਸਕਦਾ ਆ, ਉਹਨੇ ਸ਼ਾਂਤੀ ਦਾ ਰਾਜਕੁਮਾਰ ਹੋਣਾ ਆ ਅਤੇ ਸਾਨੂੰ ਖੁਸ਼ੀ ਦੇ ਸਕਦਾ ਆ। ਫਿਰ ਇੱਕ ਉਹਦਾ ਹੋਰ ਟਾਈਟਲ ਰੱਖਿਆ ਗਿਆ ਇਮੈਨੀਓ, ਗੋਡ ਵਿਦ ਅਸ, ਪਰਮੇਸ਼ਰ ਸਾਡੇ ਸੰਗ। ਕਦੇ ਵੀ ਦੁਨੀਆ ਦੇ ਵਿੱਚ ਇੱਦਾਂ ਹੋਇਆ ਨਹੀਂ ਸੀ ਬਈ ਪਰਮੇਸ਼ਰ ਸਾਡੇ ਕੋਲ ਆ ਕੇ ਰਹੇ। ਮੁੜ ਤੋਂ ਲਾ ਕੇ ਅੱਜ ਤੀਕਰ ਜਦ ਤੋਂ ਐਡਮ ਜੁਦਾ ਹੋਇਆ ਸੀ ਪਰਮੇਸ਼ਰ ਤੋਂ, ਉਦੋਂ ਬਾਅਦ ਕਦੇ ਵੀ ਪਰਮੇਸ਼ਰ ਆਦਮੀਆਂ ਨਾਲ ਆ ਕੇ ਵਸਿਆ ਨਹੀਂ ਸੀ। ਪਹਿਲਾਂ ਪਰਮੇਸ਼ਰ ਜ਼ਰੂਰ ਐਡਮ ਦੇ ਨਾਲ ਰੋਜ਼ ਆ ਕੇ ਸੰਗਤੀ ਕਰਦਾ ਸੀ, ਜਦੋਂ ਪਾਪ ਨੇ ਜੁਦਾ ਕਰ ਦਿੱਤਾ ਤੇ ਉਦੋਂ ਬਾਅਦ ਨਹੀਂ ਸੀਗਾ। ਪਰ ਹੁਣ ਫੇਰ ਮੁੜ ਕੇ ਪਰਮੇਸ਼ਰ ਨੇ ਭੇਜਿਆ ਬਈ ਪਰਮੇਸ਼ਰ ਸਾਡੇ ਸੰਗ ਹੋ ਸਕੇ, ਤੇ ਇੱਥੇ ਉਹ ਸਾਨੂੰ ਦੱਸ ਰਿਹਾ ਬਹੁਤ ਕਲੀਅਰਲੀ। ਪਰ ਫਿਰ ਵੀ ਆਪਾਂ ਇਹ ਹੀ ਮੁੜ ਮੁੜ ਕੇ ਸਵਾਲ ਪੁੱਛਦੇ ਹਾਂ, ਸਾਨੂੰ ਐਨ ਸਮਝ ਲੱਗ ਜਾਵੇ, ਹੋ ਸਕਦਾ ਅਸੀਂ ਹੱਲੇ ਵੀ ਨਹੀਂ ਸਮਝੇ ਹੈਗੇ ਵੀ ਉਹ ਕੌਣ ਆ, ਹੂ ਇਜ਼ ਦਿਸ ਜੀਸਸ, ਹੂ ਇਜ਼ ਦਿਸ ਬੇਬੀ
ये कौन आ जिहड़ा इन्ना इंपोर्टेंट है, जिहड़ा इन्ना खास है, जिहदे जन्मदिन तो असी साल भी गिण लग पए। जो असी अज कहने 2022 2023 शुरू होने वाला है, ये कदों तो गिण लगे हैं? या आपां यीशु मसीह के जन्म तो गिण लगे हैं। सो इतने परमेश्वर ने बहुत निशान रखे हुए भाई, किस तरह सानू समझ लग जाए। सो साडी प्रार्थना यह आ, इस क्रिसमस नू सानू बहुत क्लीयरली पता लगे, पर फिर आप देखते हैं ये कौन आ, हु इज दिस, दैट इज सो इंपोर्टेंट। आप कलोसियस की किताब के बच्चे, द बुक ऑफ कलोसियस चैप्टर 1:15 पढ़ते हैं। कलोसियां उसका पहला चैप्टर से 15वीं आयत में इदां लिखिया, ओह अलख परमेश्वर का रूप अते सारी सृष्टि विचों जेठा है। आमेन। ही इज द इमेज ऑफ द इनविजिबल गॉड। जिहड़े परमेश्वर नूं देख नहीं सकदे हैगे, ओह यीशु मसीह दे थाणी देख सकदे आ। ओह एन एग्जैक्ट इमेज आ परमेश्वर दी। सो परमेश्वर अपने आप नूं ज़ाहर करना चाहुंदा सी, तो उन्हें पहला बच्चे का जन्म लैके फिर यीशु मसीह जिहदा सियाणा होया उहदे विच दिखाया मैं कौन आ। एक बार सवाल भी पूछा गया सी उहदे, यीशु मसीह चेले पुछदे आ, उह कहिंदे सानू परमेश्वर नूं दिखाल दे, सानू होर कोई लोड़ नहीं हैगी। ते यीशु मसीह जवाब दिंदे आ, इह यूहन्ना जॉन चैप्टर 14 दे विच इहदे आंसर सुणदे आ। उह कहिंदा, फिलिप हैव आई बीन विद यू सो लोंग एंड दैट यू स्टिल डोंट नो मी। कहिंदा मैनूं इन्ना चिर तेरे नाल हो गया आ, तू हले भी नहीं मैनूं देखिया। जिहने मैनूं देख लिया उहने परमेश्वर नूं देख लिया। सो जिहड़ा इनविजिबल गॉड आ, अपनी अखां जिहनूं देख नहीं सकदियां हैगियां, परमेश्वर चाहुंदा सी असी उहनूं देख लईए, ते उह जीसस दी शक्ल विच आ के 33 साल इस दुनिया दे विच रहा, साडे वांग उह घूमिया, साडे वांग पहलां तां उह न्याणियां वांग पलिया, उहनूं कल्ली कल्ली चीज़ दा पता आ, न्याणे किद्दां पालदे आ, की प्रॉब्लम्स हुंदियां आ, ते उह साडी सारी गल नूं समझदा आ। फिर उहने साडे विच रह के दिखाया बिना पाप तो। सो इत्थे सानूं बहुत क्लीयरली दस रहा पर कौन सीगा उह, ही वॉज द इनविजिबल गॉड दैट वॉज मैनीफेस्टेड अमंग अस, द फर्स्ट बोर्न ऑफ एवरी क्रीचर। आमेन। फिर आपां कलोसियस की किताब दे विचों द बुक ऑफ कलोसियन चैप्टर 1:16 भी पढ़ते हैं। हाँ जी, ने पहला ही चैप्टर वा कलोसियन दा, ते उहदी 16वीं आयत विच इदां लिखिया, क्यों जो आकाश धरती उतलियां अते धरती उतलियां सारियां वस्तां उसे तो उत्पत्त होईयां, नाले दिसण वालियां नाले ना दिसण वालियां, की सिंहासन की रियासतां की हकूमतां की इख्तियार, सबो कुछ उसके राही अते उसे दे लई उत्पत्त होया है। आमेन। बहुत खास आयत आप देख रहे हैं, इंपोर्टेंट है, असी इहनूं मुड़ के फिर एक बार पढ़िए तो फिर आप समझने की कोशिश करिए। मैं इंग्लिश में पढ़दा तो तुसी अपनी जिहड़ी भी तुहाडी बाइबल होगी उहदे विच पढ़िओ तो फिर तुसी समझ सकते हैं। कई बार 3-4 पढ़नी पैनी आ भी साढ़े दिमाग दे विच बह जाए तो सानू पता लगन लग पे कौन आ जिहदा असी जन्मदिन मना रहे हैं। For by him all things were created. जिहदे आपां जन्मदिन मनाउंदे आ उहने सब कुछ बनाया सी। फिर मैं एक बार पढ़ के सुनाउंदा, For by him were all things created that are in heaven. कल्ले धरती ते नहीं, इत्थे पहले स्वर्गां तो शुरू हुंदा आ, जिन्नियां भी चीजां स्वर्गां च आ, जिहड़े स्वर्गदूत आए सी खुशी मनाउंदे सी उहनां नूं पता सी
ਉਹਨਾਂ ਨੂੰ ਵੀ ਉਹਨੇ ਹੀ ਬਣਾਇਆ ਸੀਗਾ, ਤਾਂ ਹੀ ਉਹ ਇਮੇਜ ਸੀਗੇ ਵੀ ਉਹਨੇ ਆ ਕੇ ਇੱਕ ਪਸ਼ੂ ਵਾਲੇ ਅੰਦਰ ਜਿਹੜਾ ਸਭ ਕੁਛ ਬਣਾਉਣ ਵਾਲਾ ਆ ਉਹਨੇ ਜਨਮ ਲਿਆ। ਫਿਰ ਉਹ ਕਹਿੰਦਾ ਐਂਡ ਦੈਟ ਆਰ ਔਨ ਦੀ ਅਰਥ, ਜਿੰਨੀਆਂ ਵੀ ਚੀਜ਼ਾਂ ਇਸ ਧਰਤੀ ਦੇ ਉੱਤੇ ਆ, ਦੈਟ ਇੰਕਲੂਡਸ ਯੂ ਐਂਡ ਮੀ, ਵਿਜ਼ਿਬਲ ਐਂਡ ਅਨਵਿਜ਼ਿਬਲ, ਬਿਸ਼ੱਕ ਨਹੀਂ ਉਹ ਦੱਸਦੀਆਂ ਹੋਣ ਜਾਂ ਨਹੀਂ ਦੱਸਦੀਆਂ, ਉਹਨੇ ਬਣਾਈਆਂ ਆ। ਹਾਲੇਲੂਇਆ। ਹੁਣ ਸਾਨੂੰ ਥੋੜ੍ਹੀ ਜਿਹੀ ਸਮਝ ਲੱਗਣ ਲੱਗੀ ਹੈ ਕੌਣ ਆ, ਕਾਹਤੇ ਇੰਨੇ ਸਵਰਗਦੂਤ ਆਉਂਦੇ ਆ, ਕਾਹਤੇ ਇੰਨੇ ਸੁਨੇਹੇ ਭੇਜੇ ਜਾਂਦੇ, ਕੌਣ ਆ? ਹੀ ਇਜ਼ ਦ ਕ੍ਰੀਏਟਰ, ਉਹਨੇ ਸਭ ਕੁਛ ਬਣਾਇਆ ਆ। ਵੈਦਰ ਥਰੋਨਸ, ਡੋਮੀਨੀਅਨਸ, ਪ੍ਰਿੰਸੀਪਲਸ, ਪਾਵਰਸ, ਆਲ ਥਿੰਗਸ ਵਰ ਕ੍ਰੀਏਟਡ ਥਰੂ ਹਿਮ ਐਂਡ ਫੋਰ ਹਿਮ। ਉਹਦੇ ਥਾਣੀ ਸਭ ਕੁਛ ਬਣਾਇਆ ਗਿਆ ਅਤੇ ਉਹਦੇ ਵਾਸਤੇ ਬਣਾਇਆ ਗਿਆ, ਅਸੀਂ ਉਹਦੇ ਵਾਸਤੇ ਬਣਾਏ ਹੋਏ ਹਾਂ। ਇਹ ਵੀ ਕਈ ਵਾਰੀ ਅਸੀਂ ਸਮਝਦੇ ਨਹੀਂ, ਅਸੀਂ ਕਹਿੰਦੇ ਖਰੇ ਅਸੀਂ ਆਪਣੇ ਹੀ ਹਾਂ। ਕਈ ਵਾਰੀ ਆਪਾਂ, ਹੋ ਸਕਦਾ ਅਸੀਂ ਕਹੀਏ ਆਪਣੇ ਲੜਕੇ ਨੂੰ, ਆਪਣੀ ਲੜਕੀ ਨੂੰ, ਮੈਂ ਤੇਰੇ ਵਾਸਤੇ ਘਰ ਬਣਾਉਣ ਲੱਗਾ। ਫਿਰ ਕੀ ਹੋਇਆ? ਉਹ ਉਹਨਾਂ ਦਾ ਘਰ ਹੋਣਾ, ਉਹਨਾਂ ਵਾਸਤੇ ਬਣਿਆ ਗਿਆ। ਸੋ ਜਿੰਨੀਆਂ ਵੀ ਇੱਥੇ ਚੀਜ਼ਾਂ ਆ ਧਰਤੀ ਉੱਤੇ ਜਾਂ ਸਵਰਗਾਂ ਦੇ ਵਿੱਚ, ਜਾਂ ਦੱਸਦੀਆਂ ਜਾਂ ਨਹੀਂ ਦੱਸਦੀਆਂ, ਇਸ ਜੀਸਸ ਨੇ ਬਣਾਈਆਂ ਸੀਗੀਆਂ। ਬ੍ਰਦਰਸ ਐਂਡ ਸਿਸਟਰਸ, ਬਹੁਤ ਖਾਸ ਚੀਜ਼ ਹੈ, ਸਾਨੂੰ ਸਮਝਣ ਦੀ ਜ਼ਰੂਰਤ ਹੈ, ਇਹਦੇ ਬਾਰੇ ਧਿਆਨ ਦੇਣ ਦੀ ਜ਼ਰੂਰਤ ਹੈ। ਇੱਕ ਵਾਰੀ ਫਿਰ ਪੰਜਾਬੀ 'ਚ ਪੜ੍ਹਦੇ, ਦੈਨ ਵੀ ਮੂਵ ਔਨ। ਹਾਂਜੀ, ਇਹ ਕ੍ਰੋਸ਼ੀਏ ਦਾ ਪਹਿਲਾ ਚੈਪਟਰ ਸੋਲ੍ਹਵੀਂ ਆਇਤ। ਹਾਂਜੀ ਹਾਂਜੀ, ਕ੍ਰੋਸ਼ੀਏ ਦੇ ਵਿੱਚੋਂ ਪਹਿਲਾ ਚੈਪਟਰ ਅਤੇ ਉਹਦੀ 16ਵੀਂ ਆਇਤ ਫਿਰ ਪੜ੍ਹ ਕੇ ਦੇਖਦੇ ਆਪਾਂ ਕੀ ਕਹਿੰਦਾ। ਕਿਉਂ ਜੋ ਆਕਾਸ਼ ਅਤੇ ਧਰਤੀ ਉਤਲੀਆਂ ਸਾਰੀਆਂ ਵਸਤਾਂ ਉਸੇ ਤੋਂ ਉਤਪਤ ਹੋਈਆਂ, ਨਾਲੇ ਦਿਸਣ ਵਾਲੀਆਂ ਨਾਲੇ ਨਾ ਦਿਸਣ ਵਾਲੀਆਂ, ਕੀ ਸਿੰਘਾਸਣ, ਕੀ ਰਿਆਸਤਾਂ, ਕੀ ਹਕੂਮਤਾਂ, ਕੀ ਇਖਤਿਆਰ, ਸਭੋ ਕੁਝ ਉਸਦੇ ਰਾਹੀਂ ਅਤੇ ਉਸੇ ਦੇ ਲਈ ਉਤਪਤ ਹੋਇਆ। ਆਮੇਨ। ਅਸੀਂ ਉਹਦੇ ਵਾਸਤੇ ਬਣੇ ਹੋਏ ਹਾਂ। ਹਾਲੇਲੂਇਆ, ਪ੍ਰੇਜ਼ ਗੋਡ। ਫਿਰ ਹਬਰਾਨੀਅਨ ਦੀ ਕਿਤਾਬ ਦੇ ਵਿੱਚ ਸਾਨੂੰ ਦੱਸਦਾ ਆ, ਉਹਦਾ ਪਹਿਲਾ ਚੈਪਟਰ ਉਹਦੀ ਤੀਜੀ ਆਇਤ ਦੇ ਵਿੱਚ, ਸੋਰੀ ਉਹਦੀ ਦੂਜੀ ਆਇਤ ਦੇ ਵਿੱਚ, Hebrews chapter 1 verse, Hebrews chapter 1 verse 2. ਹਾਂਜੀ, ਇਬਰਾਨੀਆਂ ਦਾ, ਇਬਰਾਨੀਆਂ ਪਹਿਲਾ ਚੈਪਟਰ ਅਤੇ ਉਹਦੀ ਦੂਜੀ ਆਇਤ ਹੈ। ਇਹਨਾਂ ਦਿਨਾਂ ਦੇ ਅੰਤ ਵਿੱਚ ਸਾਡੇ ਨਾਲ ਪੁੱਤਰ ਦੇ ਰਾਹੀਂ ਗੱਲ ਕੀਤੀ, ਜਿਹਨੂੰ ਉਹਨੇ ਸਭਨਾ ਵਸਤਾਂ ਦਾ ਵਾਰਿਸ ਬਣਾਇਆ ਅਤੇ ਉਸੇ ਦੇ ਵਸੀਲੇ ਉਹਨੇ ਜਹਾਨ ਵੀ ਰਚੇ। ਆਮੇਨ। ਕੱਲਾ ਆਪਾਂ ਇੱਕ ਆਇਤ ਕਿਤੋਂ ਲੈ ਕੇ ਨਹੀਂ ਬੋਲਣ ਲੱਗ ਪਏ ਹੈਗੇ, ਸਾਰੀ ਬਾਈਬਲ ਦੇ ਵਿੱਚ ਲਿਖਿਆ ਆ ਬਈ ਸਭ ਕੁਛ ਉਹਨੇ ਹੀ ਬਣਾਇਆ, ਉਹਦੇ ਵਾਸਤੇ ਬਣਾਇਆ ਗਿਆ। ਸੋ ਪਹਿਲਾਂ ਜਦੋਂ ਪਰਮੇਸ਼ੁਰ ਗੱਲਾਂ ਕਰਦਾ ਸੀਗਾ ਆਡਮ ਤੋਂ ਬਾਅਦ, ਉਹ ਨਵੀਆਂ ਥਾਣੀ ਗੱਲਾਂ ਕਰਦਾ ਸੀ, ਸਪੈਸ਼ਲ ਆਦਮੀਆਂ ਨੂੰ ਭੇਜਦਾ ਸੀ, ਉਹਨਾਂ ਥਾਣੀ ਸੁਨੇਹੇ ਦਿੰਦਾ ਸੀ। ਪਰ ਉਹ ਕਹਿੰਦਾ ਅਖੀਰਲੇ ਟਾਈਮ ਦੇ ਵਿੱਚ, ਸੋ ਇਹਦਾ ਮਤਲਬ ਆਪਾਂ ਅਖੀਰਲੇ ਟਾਈਮ ਦੇ ਵਿੱਚ ਰਹਿ ਰਹੇ ਹਾਂ। ਹੀ ਸੈਂਟ ਹਿਸ ਸਨ, ਉਹਨੇ ਆਪਣੇ ਪੁੱਤਰ ਭੇਜਿਆ। And these last days he has spoken to us by his son, whom he has appointed heir of all things. Jira sariyan cheezan da vaasi a, through whom also he made the worlds. Jede thani duniya banai gayi, kalli aa duniya nahi par worlds likha hai, da matlab hor bhi duniya hegiyan hain jinna de bare sanu kuch nahi halle pata hega, ਉਹ ਵੀ ਸਾਰੀਆਂ ਯੇਸੂ ਮਸੀਹ ਨੇ ਬਣਾਈਆਂ ਆ। ਇਹਦੇ ਬਾਰੇ ਆਪਾਂ, ਇਹਦਾ ਜਨਮ ਆ, ਇਹ ਕ੍ਰਿਸਮਸ ਆ, ਤਾਂ ਹੀ ਇੰਨੇ ਸਵਰਗਦੂਤ ਆਉਂਦੇ ਸੀ, ਤਾਂ ਹੀ ਇੰਨੇ ਸੁਨੇਹੇ ਆਉਂਦੇ ਸੀਗੇ, ਕਰਕੇ ਖਾਸ ਸੀਗਾ, ਇੰਪੋਰਟੈਂਟ ਸੀਗਾ। ਪਰ ਕਈ ਵਾਰੀ ਅਸੀਂ ਹੁਣ ਇਹ ਇੰਪੋਰਟੈਂਟ ਸੀ ਲੂਜ਼ ਕਰਨ ਲੱਗ ਪਏ ਹਾਂ, ਪਰ ਇੱਕ ਦਿਨ ਯਾਦ ਫੇਰ ਆਉਣੀ ਆ। ਇਸ ਕਰਕੇ ਸਾਡੇ, ਅਸੀਂ ਹੁਣੇ ਹੀ ਇਹਨੂੰ ਖਾਸ ਬਣਾ ਲੈਣਾ, ਹੁਣੇ ਹੀ ਅਸੀਂ ਮੰਨਣ ਲੱਗ ਪੈਣਾ ਆ, ਫਿਰ ਅਸੀਂ ਕਿਤੇ ਲੋਸ ਵਿੱਚ ਨਾ ਜਾਈਏ। ਆਮੇਨ। ਅਤੇ ਆਪਾਂ ਕੋਲੋਸੀਅਨਜ਼ ਦੀ ਕਿਤਾਬ ਵਿੱਚੋਂ ਇੱਕ ਆਇਤ ਹੋਰ ਫਿਰ ਪੜ੍ਹਦੇ ਹਾਂ, ਪਹਿਲਾ ਚੈਪਟਰ ਦਾ ਬੁੱਕ ਕੋਲੋਸੀਅਨਜ਼ ਚੈਪਟਰ 1 ਵਰਸ 17। ਹਾਂਜੀ,
ਕਰੋਸ਼ੀਆ ਉਹਦਾ ਪਹਿਲਾ ਚੈਪਟਰ ਤੇ ਉਹਦੀ 17ਵੀਂ ਆਇਤ ਵਿੱਚ ਇਦਾਂ ਲਿਖਿਆ ਅਤੇ ਉਹ ਸਭ ਤੋਂ ਪਹਿਲਾਂ ਹੈ ਔਰ ਸਭੋ ਕੁਝ ਉਸੇ ਵਿੱਚ ਕਾਇਮ ਰਹਿੰਦਾ ਹੈ ਕੱਲਾ ਉਹਨੇ ਬਣਾਇਆ ਹੀ ਨਹੀਂ ਹੈਗਾ, ਸਾਰੀਆਂ ਚੀਜ਼ਾਂ ਨਾਲ ਉਹ ਪਹਿਲਾਂ ਆ, ਕੱਲਾ ਉਹਨੇ ਇਹ ਚੀਜ਼ਾਂ ਨੂੰ ਬਣਾਇਆ ਹੀ ਨਹੀਂ ਹੈਗਾ, ਪਰ ਉਹਦੇ ਨਾਲ ਚੱਲਦੀਆਂ ਆ। ਜੇ ਉਹ ਚਲਾਉਣੋਂ ਹਟ ਗਿਆ ਤੇ ਦੁਨੀਆ ਸਾਰੀ ਫਿਨਿਸ਼ ਹੋ ਜਾਣੀ ਆ। ਸਾਇੰਟਿਸਟ ਵੀ ਦੱਸਦੇ ਆ ਜੇ ਅਸੀਂ ਥੋੜ੍ਹਾ ਜਿਹਾ ਸੂਰਜ ਵੱਲ ਨੂੰ ਹੋ ਜਾਈਏ ਅਸੀਂ ਲੂਸ ਜਾਣਾ ਆ, ਜੇ ਅਸੀਂ ਥੋੜ੍ਹਾ ਜਿਹਾ ਸੂਰਜ ਤੋਂ ਪਰੇ ਹੋ ਜਾਈਏ ਅਸੀਂ ਫਰੋਜ਼ਨ ਹੋ ਜਾਣਾ ਆ। ਉਹ ਆਪਾਂ ਨੂੰ ਐਨ ਸਹੀ ਜਗ੍ਹਾ ਦੇ ਵਿੱਚ ਰੱਖਦਾ ਆ, ਐਨ ਚਲਾਉਂਦਾ ਸਭ ਕੁਛ। ਉਹ ਹਾਲੇ ਵੀ ਕਮਾਂਡ ਦੇ ਵਿੱਚ, ਉਹ ਹਾਲੇ ਵੀ ਆਪਣੇ ਵੱਸ ਦੇ ਵਿੱਚ ਰੱਖਦਾ ਸਾਰੀਆਂ ਚੀਜ਼ਾਂ ਨੂੰ। ਕਿੱਦਾਂ ਚਲਾਉਂਦਾ ਉਹ, ਹਾਊ ਡਜ਼ ਹੀ ਡੂ ਇਟ? ਇਬਰਾਨੀਅਨ ਦੀ ਕਿਤਾਬ ਦੇ ਵਿੱਚ ਫਿਰ ਉਹਦਾ ਪਹਿਲਾ ਚੈਪਟਰ, ਦ ਬੁੱਕ ਆਫ ਹੀਬਰੂਜ਼ ਚੈਪਟਰ 1 ਵਰਸ 3 ਦੇ ਵਿੱਚ ਸਾਨੂੰ ਦੱਸਦਾ ਆ। ਹਾਂਜੀ, ਇਬਰਾਨੀਆਂ ਦੀ ਕਿਤਾਬ ਉਹਦਾ ਪਹਿਲਾ ਚੈਪਟਰ ਤੇ ਉਹਦੀ ਤੀਜੀ ਆਇਤ ਵਿੱਚ ਇਦਾਂ ਲਿਖਿਆ, ਉਹ ਉਸਦੇ ਤੇਜ ਦਾ ਪ੍ਰਤਿਬਿੰਬ ਅਤੇ ਉਸਦੀ ਜਾਤ ਦਾ ਨਕਸ਼ ਹੋ ਕੇ ਆਪਣੇ ਸਮਰਥਾ ਦੇ ਵਚਨ ਨਾਲ ਸਭਨਾ ਵਸਤਾਂ ਨੂੰ ਸੰਭਾਲ ਕੇ ਔਰ ਪਾਪਾਂ ਨੂੰ ਸਾਫ਼ ਕਰਕੇ ਧਰਮ ਧਾਮ ਵਿੱਚ ਸ੍ਰੀ ਵਾਹਿਗੁਰੂ ਦੇ ਸੱਜੇ ਪਾਸੇ ਵਿਰਾਜਮਾਨ ਹੋਇਆ। Amen. Who being the brightness of his glory, ਪਰਮੇਸ਼ਰ ਦੀ ਉਹ ਜਲਾਲ ਆ ਜਿਹੜਾ ਬਹੁਤ ਚਮਕਦਾ ਆ, ਐਂਡ ਐਕਸਪ੍ਰੈਸ ਆਫ ਹਿਸ ਇਮੇਜ, ਵੀ ਐਨ ਉਹਦੇ ਵਰਗਾ ਆ। ਪਰਸਨ ਅਪ ਹੋਲਡਿੰਗ ਆਲ ਥਿੰਗਸ ਦਾ ਬਾਏ ਦਾ ਵਰਡ ਆਫ ਹਿਸ ਪਾਵਰ, ਆਪਣੇ ਬਚਨ ਦੇ ਨਾਲ ਅੱਖਰ ਬੋਲ ਕੇ ਉਹ ਸਾਰੀ ਚੀਜ਼ਾਂ ਬਸ ਵਿੱਚ ਰੱਖਦਾ ਹੈ, ਉਹਨੂੰ ਬੋਲਣਾ ਹੀ ਪੈਂਦਾ ਆ। ਸੱਚੀ ਪਰਮੇਸ਼ਰ ਇੱਦਾਂ ਹੀ ਕਰਦਾ। ਆਪਾਂ ਜਦੋਂ ਪਹਿਲਾਂ ਹੀ ਬਾਈਬਲ ਪੜ੍ਹਨ ਲੱਗਦੇ ਹਾਂ, ਪਰਮੇਸ਼ਰ ਕੀ ਕਹਿੰਦਾ ਆ? ਲੋ ਹੋਵੇ। ਕੀ ਹੋਇਆ? ਲੋ ਹੋ ਗਏ। ਦੱਸਦਾ ਪੰਛੀ ਹੋ, ਪੰਛੀ ਹੋ ਗਿਆ। ਜਿੰਨੀਆਂ ਵੀ ਚੀਜ਼ਾਂ ਉਹ ਬੋਲੀ ਗਈਆਂ ਹੋ ਹੀ ਗਈਆਂ, ਹਾਲੇ ਵੀ ਇੱਦਾਂ ਹੀ ਚੱਲ ਰਹੀਆਂ ਆ, ਪਰ ਯੇਸੂ ਮਸੀਹ ਚਲਾ ਰਿਹਾ ਆ। ਉਹ ਸਭ ਕੁਛ ਆਪਣੇ ਬਾਈਬਲ ਕੀ ਆਪਾਂ ਕੀ ਪੜ੍ਹ ਕੇ ਹਟਿਆ, ਆਪਣੇ ਬਚਨ ਦੇ ਨਾਲ ਚਲਾ ਰਿਹਾ ਆ। ਹੀ ਸਪੀਕਸ ਦ ਵਰਡ ਐਂਡ ਦੇ ਹੈਪਨ। ਬਹੁਤ ਇੰਪੋਰਟੈਂਟ, ਬਹੁਤ ਖਾਸ। ਸੋ ਆਪਾਂ ਧੰਨਵਾਦ ਕਰਦੇ ਹਾਂ ਵੀ ਆਪਾਂ ਕਿਸੇ ਦੇ ਹੱਥ ਵਿੱਚ ਹਾਂ ਜਿਹੜਾ ਇਸ ਵੇਲੇ ਚਲਾ ਰਿਹਾ। ਕੋਈ ਬਾਈ ਚਾਂਸ ਨਹੀਂ ਹੋ ਰਿਹਾ ਹੈਗਾ। ਕਈ ਵਾਰੀ ਜਦੋਂ ਅਸੀਂ ਸਾਇੰਟੀਫਿਕਲੀ ਕਈ ਚੀਜ਼ਾਂ ਪੜ੍ਹਦੇ ਹਾਂ, ਸਾਇੰਸ ਦੀਆਂ ਚੀਜ਼ਾਂ ਚੇਂਜ ਹੁੰਦੀਆਂ ਰਹਿੰਦੀਆਂ। ਅੱਜ ਆਪਾਂ ਨੂੰ ਨਹੀਂ ਕੁਛ ਦੱਸਣਾ, 2 ਸਾਲਾਂ ਨੂੰ ਨਹੀਂ ਹੋਰ ਕੁਛ ਦੱਸਣਾ ਪੈਣਾ। ਅਤੇ ਪਰ ਇਕੱਲੀ ਬਾਈਬਲ ਦੀਆਂ ਚੀਜ਼ਾਂ 'ਤੇ ਤੁਸੀਂ ਭਰੋਸਾ ਰੱਖ ਸਕਦੇ ਹਾਂ। ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਵਾਂ, 2 ਦਿਨ ਹੋਏ ਮੈਂ ਸੁਰਿੰਦਰ ਨਾਲ ਗੱਲਾਂ ਕਰਦਾ ਸੀ, ਮੇਰੇ ਖਿਆਲ 'ਚ 20 ਸਾਲਾਂ ਦੀ ਗੱਲ ਹੈ, ਇੱਥੇ ਇੰਗਲੈਂਡ ਦੇ ਵਿੱਚ। ਕਹਿੰਦੇ ਸੀ ਜੀ ਪੈਟਰੋਲ ਡੇਂਜਰਸ ਆ, ਜਦੋਂ ਇਹ ਬਲਦਾ ਤਾਂ ਧੂੰਆਂ ਬਹੁਤ ਨਿਕਲਦਾ ਆ, ਤਾਂ ਧੂੰਆਂ ਚੰਗਾ ਨਹੀਂ ਉਹ ਹੈਗਾ, ਪਰ ਡੀਜ਼ਲ ਨਹੀਂ ਇੰਨਾ ਖਰਾਬ ਹੈਗਾ। ਸੋ ਜੇ ਲੋਕ ਡੀਜ਼ਲ ਦੀਆਂ ਕਾਰਾਂ ਖਰੀਦਣ ਲੱਗ ਪੈਣ, ਉਹ ਵਧੀਆ ਹੋਊਗਾ। ਤਾਂ ਉਹਨੇ ਕੀ ਕੀਤਾ, ਡੀਜ਼ਲ ਦੀ ਪ੍ਰਾਈਸ ਵਧਾ ਘਟਾ ਤੀ, ਪੈਟਰੋਲ ਦੀ ਅਤੇ ਹੋਰ ਟੈਕਸ ਲਾ ਤਾ। ਲੋਕ ਡੀਜ਼ਲ ਦੀਆਂ ਕਾਰਾਂ ਖਰੀਦਣ ਲੱਗ ਪਏ, ਕਰਕੇ ਸਾਇੰਸ ਵਾਲੇ ਸਾਨੂੰ ਇਹ ਦੱਸਦੇ ਸੀ। ਅਤੇ ਹੁਣ ਸਾਨੂੰ ਕੀ ਦੱਸਦੇ ਆ, ਡੀਜ਼ਲ ਤਾਂ ਸਾਰਿਆਂ ਨਾਲੋਂ ਖਰਾਬ ਆ। ਸੋ ਮੈਂ ਕੀ ਕਹਿੰਦਾ, ਸਾਇੰਟਿਸਟ ਸਾਨੂੰ ਅੱਜ ਕੁਛ ਦੱਸਦੇ ਆ, ਕੱਲ੍ਹ ਨੂੰ ਉਹਨੇ ਚੇਂਜ ਹੋ ਜਾਣਾ ਆ। ਪਰ ਪ੍ਰਭੂ ਦਾ ਬਚਨ ਚੇਂਜ ਨਹੀਂ ਹੁੰਦਾ ਹੈਗਾ। ਜੋ ਉਹ ਪਹਿਲੇ ਦਿਨਾਂ 'ਚ ਦੱਸਦਾ ਸੀ, ਉਹੋ ਹੀ ਹੁਣ ਦੱਸ ਰਿਹਾ ਆ। ਇਟ ਡਸ ਨੋਟ ਚੇਂਜ। ਇਹਦੇ ਵਿੱਚ ਤੁਸੀਂ ਪੱਕਾ ਭਰੋਸਾ ਰੱਖ ਸਕਦੇ ਹੋ। ਯੂ ਕੈਨ ਟਰੱਸਟ ਦ ਵਰਡ ਆਫ ਗਾਡ, ਇਟ ਕੈਨ ਨੋਟ ਚੇਂਜ। ਇਸ ਬਚਨ ਦੇ ਨਾਲ, ਇਸ ਅੱਖਰਾਂ ਦੇ ਨਾਲ ਯੇਸੂ ਮਸੀਹ ਦੁਨੀਆ ਚਲਾ ਰਿਹਾ ਆ। ਆਮੇਨ। ਇਹਦੇ ਵਿੱਚ ਇੰਨੀ ਸ਼ਕਤੀ, ਇੰਨੀ ਪਾਵਰ ਆ। ਇੱਥੇ ਸਾਨੂੰ ਇਹਦੇ ਬਾਰੇ ਬਹੁਤ ਕਲੀਅਰਲੀ ਦੱਸ ਕੇ ਗਿਆ। ਆਪਾਂ ਫਿਰ ਯਾਦ ਕਰਾਉਂਦੇ ਹਾਂ ਜੋ ਆਪਾਂ ਕਲੋਸੀਅਸ ਦੀ ਕਿਤਾਬ ਦੇ ਵਿੱਚੋਂ ਪੜ੍ਹਿਆ ਸੀਗਾ, ਉਹਦੇ ਵਿੱਚੋਂ ਇਹ ਪੜ੍ਹਦੇ ਹਾਂ ਥੋੜ੍ਹੀ ਜਿਹਾ। ਪਹਿਲਾ ਚੈਪਟਰ, ਦ ਬੁੱਕ ਆਫ ਕਲੋਸੀਅਸ ਚੈਪਟਰ 1 ਅਤੇ ਵਰਸ 13-14 ਵਿੱਚੋਂ ਪੜ੍ਹਦੇ ਹਾਂ। ਹਾਂਜੀ, ਕਲੋਸੀਆਂ ਦਾ ਚੈਪਟਰ ਪਹਿਲਾ ਅਤੇ ਉਹਦੀ 13-14 ਆਇਤ ਵਿੱਚ ਇੱਦਾਂ ਲਿਖਿਆ,
ਅਤੇ ਸਾਨੂੰ ਅੰਧਕਾਰ ਦੇ ਵਸ ਵਿੱਚੋਂ ਛੁਡਾ ਕੇ ਆਪਣੇ ਪਿਆਰੇ ਪੁੱਤਰ ਦੇ ਰਾਜ ਵਿੱਚ ਪਹੁੰਚਾ ਦਿੱਤਾ। ਉਸ ਦੇ ਵਿੱਚ ਸਾਨੂੰ ਨਿਸਤਾਰਾ ਅਰਥਾਤ ਪਾਪਾਂ ਦੀ ਮਾਫੀ ਮਿਲਦੀ ਹੈ। ਆਮੇਨ। ਆਹਾ ਮਿਸ਼ਨ ਸੀ ਉਹਦਾ, ਸਭ ਕੁਛ ਛੱਡ ਕੇ ਜਿਹੜਾ ਰੂਲ ਕਰ ਰਿਹਾ ਸੀ, ਇਕੱਲੀ ਆਹਾ ਦੁਨੀਆ ਨਹੀਂ ਹੋਰ ਵੀ ਦੁਨੀਆ ਚਲਾ ਰਿਹਾ ਸੀ, ਤਾਰੇ ਉਹਦੇ ਕਮਾਂਡ ਵਿੱਚ ਸੀਗੇ, ਸਭ ਕੁਛ ਉਹਦੇ ਹੁਕਮ ਬਸ ਵਿੱਚ, ਹਲੇ ਵੀ ਆਪਾਂ ਪੜ੍ਹਦੇ ਹਾਂ ਹਲੇ ਵੀ ਉਹਦੇ ਬਸ ਵਿੱਚ ਆ, ਸਭ ਕੁਛ ਛੱਡ ਕੇ ਆ ਕੇ ਪਸ਼ੂਆਂ ਵਾਲੇ ਅੰਦਰ ਜਨਮ ਲਿਆ, ਜਿਹਦੇ ਬਾਰੇ ਆਪਾਂ ਪੜ੍ਹ ਕੇ ਹਟੇ ਹਾਂ। ਸਵਰਗਦੂਤਾਂ ਨੇ ਆ ਕੇ ਸੁਨੇਹੇ ਦਿੱਤੇ, ਗਾਣੇ ਗਾਏ, ਖੁਸ਼ੀਆਂ ਮਨਾਈਆਂ, ਵੀ ਉਹਨੇ ਪਸ਼ੂਆਂ ਵਾਲੇ ਆ ਕੇ ਜਨਮ ਲਿਆ। ਫਿਰ ਸ਼ੈਪਰਡਸ ਨੇ ਜਾ ਕੇ ਦੇਖਿਆ ਜੋ ਉਹਨੇ ਦੱਸਿਆ ਸੀ ਉਹ ਸੱਚ ਸੀਗਾ, ਉਹ ਆਪ ਵੀ ਮੱਥਾ ਟੇਕ ਕੇ ਆਏ ਉੱਥੇ, ਪਰ ਆਇਆ ਕੀ ਕਰਨ ਨੂੰ ਸੀਗਾ ਉਹ ਆਪਾਂ ਦੇਖ ਰਹੇ ਹਾਂ। ਇਸ ਕਲੋਸੀਅਸ ਦੀ ਕਿਤਾਬ ਵਿੱਚੋਂ ਆਪਾਂ ਬਹੁਤ ਚੀਜ਼ਾਂ ਪੜ੍ਹੀਆਂ, ਅਤੇ ਇਹ ਵੀ ਆਪਾਂ ਇਹਦੇ ਵਿੱਚੋਂ ਹੁਣ ਪੜ੍ਹਿਆ ਆ ਕਿ ਕਿਹੜੇ ਕੰਮ ਨੂੰ ਆਇਆ ਸੀ। ਐਂਡ ਹੀ ਹੈਜ਼ ਡਿਲੀਵਰਡ ਅਸ ਫਰੋਮ ਦਾ ਪਾਵਰ ਆਫ ਡਾਰਕਨੈਸ, ਹਨੇਰੇ ਦੀ ਸ਼ਕਤੀ ਦੇ ਵਿੱਚੋਂ, ਸ਼ੈਤਾਨ ਦੀ ਸ਼ਕਤੀ ਦੇ ਵਿੱਚੋਂ ਸਾਨੂੰ ਛੁਡਾਉਣ ਆਇਆ ਸੀ। ਪਾਪ ਦੀ ਸ਼ਕਤੀ ਨੇ ਸਾਨੂੰ ਫੜਿਆ ਸੀ ਅਤੇ ਸਾਨੂੰ ਨਰਕਾਂ ਨੂੰ ਲਿਜਾ ਰਿਹਾ ਸੀ, ਬਲ ਦੀ ਅੱਗ ਨੂੰ ਲਿਜਾ ਰਿਹਾ ਸੀਗਾ। ਯੇਸੂ ਮਸੀਹ ਨੇ ਸਾਨੂੰ ਛੁਡਾਉਣ ਆਇਆ ਸੀ, ਇਕੱਲਾ ਉਹੋ ਹੀ ਛੁਡਾ ਸਕਦਾ ਸੀਗਾ, ਹੋਰ ਕੋਈ ਛੁਡਾ ਨਹੀਂ ਸਕਦਾ ਸੀਗਾ, ਉਹ ਸਾਨੂੰ ਛੁਡਾਉਣ ਆਇਆ ਸੀ। ਇਕੱਲਾ ਉਹ ਛੁਡਾਉਣ ਨਹੀਂ ਆਇਆ ਹੈਗਾ, ਉਹਨੇ ਹੋਰ ਕੁਛ ਵੀ ਕੀਤਾ, ਇਸ ਆਇਤ ਦੇ ਵਿੱਚ ਇਹ ਸਾਨੂੰ ਦੱਸਦੇ ਆ। ਫਿਰ ਮੈਂ 13ਵੀਂ ਆਇਤ ਪੜ੍ਹਦਾ, ਐਂਡ ਹੀ ਡਿਲੀਵਰਡ ਅਸ ਫਰੋਮ ਦਾ ਪਾਵਰ ਆਫ ਡਾਰਕਨੈਸ ਐਂਡ ਕਨਵੇਡ ਅਸ ਇਨ ਟੂ ਦਾ ਕਿੰਗਡਮ ਆਫ ਹਿਸ ਡੀਅਰ ਸਨ, ਸਨ ਆਫ ਹਿਸ ਲਵ। ਸਾਨੂੰ ਹਨੇਰੇ ਦੀ ਕਿੰਗਡਮ ਦੇ ਵਿੱਚੋਂ, ਹਨੇਰੇ ਦੀ ਸ਼ਕਤੀ ਦੇ ਵਿੱਚੋਂ ਕੱਢ ਕੇ ਲੋ ਦੀ ਸ਼ਕਤੀ ਵਿੱਚ ਪਾਤਾ, ਇੱਕ ਜਗ੍ਹਾ ਦੇ ਵਿੱਚੋਂ ਸਾਨੂੰ ਚੱਕ ਲਿਆ ਜਿੱਥੇ ਹਨੇਰਾ ਸੀ, ਜਿੱਥੇ ਗਮੀ ਸੀਗੀ, ਜਿੱਥੇ ਪਾਪ ਸੀ, ਜਿੱਥੇ ਬਿਮਾਰੀਆਂ ਸੀਗੀਆਂ, ਜਿੱਥੇ ਦੁੱਖ ਤਕਲੀਫਾਂ ਸੀਗੀਆਂ, ਉੱਥੋਂ ਚੱਕ ਕੇ ਲੋ ਦੇ ਵਿੱਚ ਲੈ ਆ, ਜਿਹੜੇ ਯੇਸੂ ਮਸੀਹ ਦਾ ਰਾਜ ਆ ਉਹਦੇ ਵਿੱਚ ਲੈ ਆ। ਇਹ ਹੀ ਉਹਦਾ ਮਿਸ਼ਨ ਸੀਗਾ, ਇਹ ਹੀ ਉਹਦਾ ਕੰਮ ਸੀਗਾ, ਬਈ ਸਾਨੂੰ ਉਹ ਖਰੀਦ ਲਵੇ। ਅਸੀਂ ਪਾਪ ਦੇ ਕਾਰਨ ਸ਼ੈਤਾਨ ਕੋਲ ਬਹਿ ਗਏ ਸੀਗੇ, ਇੱਕੋ ਹੀ ਚੀਜ਼ ਸਾਨੂੰ ਖਰੀਦ ਸਕਦੀ ਸੀਗੀ, ਉਹ ਜਿਹੜਾ ਯੇਸੂ ਮਸੀਹ ਨੇ ਖੂਨ ਵਹਾਇਆ ਸੀਗਾ, ਜਿਹੜਾ ਪਵਿੱਤਰ ਖੂਨ ਸੀਗਾ। ਤਾਂ ਹੀ ਆਪਾਂ ਦੇਖਦੇ ਹਾਂ ਕਿੰਨਾ ਖਾਸ ਉਹ ਖੂਨ ਸੀਗਾ, ਕਿੰਨਾ ਖਾਸ ਉਹ ਪਰਸਨ ਸੀਗਾ ਜਿਹਨੇ ਸਾਨੂੰ ਖਰੀਦਿਆ। ਅੱਜ ਤੁਸੀਂ ਵੀ ਫ੍ਰੀ ਹੋ ਸਕਦੇ ਹਾਂ, ਤੁਹਾਨੂੰ ਵੀ ਉਹ ਆਪਣੇ ਬੇਟੇ ਬੇਟੀਆਂ ਬਣਾ ਸਕਦਾ ਆ। ਇੱਥੇ ਆਪਾਂ ਅਸੀਂ ਬਹੁਤ ਬਾਰੇ ਕਹਿੰਦੇ ਹੁੰਦੇ ਹਾਂ, ਸੱਚੀ ਗੱਲ ਆ, ਇੱਥੇ ਕੋਈ ਮਜ਼ਬ ਦੀ ਗੱਲ ਨਹੀਂ ਹੋ ਰਹੀ ਹੈਗੇ। ਆਪਾਂ ਪਾਪਾਂ ਦੇ ਵਿੱਚ ਗੁਆਚੇ ਹੋਏ ਹਾਂ, ਅਤੇ ਪਰਮੇਸ਼ੁਰ ਪਿਤਾ ਨੇ ਆਪਣੇ ਪੁੱਤਰ ਨੂੰ ਭੇਜ ਕੇ ਸਾਨੂੰ ਖਰੀਦ ਲਿਆ ਆ। ਹੁਣ ਉਹ ਚਾਹੁੰਦਾ ਆ ਹਨੇਰੇ ਵਿੱਚੋਂ ਕੱਢ ਕੇ ਸਾਨੂੰ ਲੋ ਦੇ ਵਿੱਚ ਲੋੜ ਕੇ ਫੇਰ ਲੈ ਆਵੇ, ਪਰ ਡਿਸੀਸ਼ਨ ਸਾਨੂੰ ਮੇਕ ਕਰਨਾ ਪੈਣਾ ਆ, ਸਾਨੂੰ ਫੈਸਲਾ ਕਰਨਾ ਪੈਣਾ ਆ। 14ਵੀਂ ਆਇਤ ਦੇ ਵਿੱਚ ਇੱਦਾਂ ਲਿਖਿਆ, ਇਨ ਹੋਮ ਵੀ ਹੈਵ ਰੀਡੈਂਪਸ਼ਨ ਥਰੂ ਹਿਸ ਬਲੱਡ, ਜਿਹਨੇ ਸਾਨੂੰ ਖਰੀਦ ਲਿਆ ਆ ਆਪਣੇ ਖੂਨ ਦੇ ਨਾਲ, ਐਂਡ ਦਾ ਫੋਰਗਿਵਨੈਸ ਆਫ ਸਿਨ, ਪਾਪਾਂ ਦੀ ਮਾਫੀ ਸਾਡੇ ਵਾਸਤੇ ਖਰੀਦ ਲਈ ਆ। ਅੱਜ ਸਾਨੂੰ ਬੁਲਾ ਰਿਹਾ, ਅੱਜ ਤੁਹਾਨੂੰ ਬੁਲਾ ਰਿਹਾ ਆ, ਅੱਜ ਇਸ ਕ੍ਰਿਸਮਸ ਨੂੰ ਇੱਕ ਸਾਨੂੰ ਡਿਸੀਜਨ ਮੇਕ ਕਰਨਾ ਪੈਣਾ ਆ। ਅਸੀਂ ਬਹੁਤ ਕਲੀਅਰਲੀ ਸੁਣ ਲਿਆ ਆ ਪਰਮੇਸ਼ੁਰ ਨੇ ਕਾਹਦੇ ਭੇਜਿਆ ਸੀ ਆਪਣੇ ਪੁੱਤਰ ਨੂੰ, ਅਤੇ ਕਿੱਦਾਂ ਹੁਣ ਅਸੀਂ ਜਿਹੜਾ ਇੰਪੋਰਟੈਂਟ ਮੈਸੇਜ ਸੀਗਾ ਅਸੀਂ ਕਿੱਦਾਂ ਆਪਣੇ ਵਾਸਤੇ ਬਚ ਸਕਦੇ ਹਾਂ। ਅੱਜ ਅਸੀਂ ਫੈਸਲਾ ਕਰ ਸਕਦੇ ਹਾਂ, ਅਸੀਂ ਹਨੇਰੇ ਦੀ ਰਾਜ ਦੇ ਵਿੱਚੋਂ ਨਿਕਲ ਕੇ, ਹਨੇਰੇ ਦੇ ਵਿੱਚੋਂ ਨਿਕਲ ਕੇ ਅਸੀਂ ਯੇਸੂ ਮਸੀਹ ਦੀ ਕਿੰਗਡਮ ਵਿੱਚ ਜਾ ਸਕਦੇ, ਉਹਦੀ ਰਾਜਧਾਨੀ ਵਿੱਚ ਜਾ ਸਕਦੇ, ਲੋਅ ਦੇ ਵਿੱਚ ਜਾ ਸਕਦੇ ਹਾਂ। ਅੱਜ ਤੁਸੀਂ ਡਿਸੀਜਨ ਮੇਕ ਕਰ ਸਕਦੇ ਹਾਂ। ਦੋ ਗੱਲਾਂ ਸੁਰਿੰਦਰ ਕਹੂਗੀ,
फिर मैं प्रे करूँगा, जे तुसी चाहुंदे आ नेरे दे विचों निकल नूं ते लो विच आउण नूं तुसी मेरे नाल प्रे कर सकदे आ। जे तुसी चाहुंदे कोई मिरकल, तुहानूं मिरकल दी लोड़ आ, तुसी बहुत मुसीबतां विच जा रहे आ, इस क्रिसमस दे विच तुसी फ्री हो सकदे आ। सो मैं वो भी प्रे करूँगा। हाँ जी, मैं इत्थे एक बहुत ही खास गल दसन लगी हूँ। इस दुनिया दे विच भी बहुत लोगों नूं खरीद लिया जाता, बच्चों नूं खरीद लिया जाता है गुलामी लई। बहुत आप देख सकते हैं कई बार सीक्रेट होंदियां सारियां गल्लां, पर बहुत लोग उन्होंने खरीदते आ। ओल्डन डे दे विच भी खरीद के उन्होंने गुलाम बनाया जाता है, लेडीज़ नूं कुड़ियां नूं बेचिया जाता है, उन्हां दी कीमत दित्ती जाती है। पर उन्हां नूं होर भी नेह दे काम करन वास्ते उन्हां नूं गुलामी दे विच लै के आउण वास्ते, पर जिहड़ा इह परमेश्वर ने खरीदिया, पिता परमेश्वर ने यीशु मसीह नूं भेजिया, सारी कीमत दे दित्ती। पता काहदी कीमत दित्ती है? तुहाडे ते मेरे पापां दी, अपने खून दे के खरीद लिया। पर फिर भी वह कहिंदा मैं तुहानूं गुलाम नहीं बनाउणा, जोरा जर भी नहीं करनी, पर मैं थानू अपने पुत्र धियां बना लेना है, ते मैं थानू राज दे देना है, ते मैं थानू शांति दे देनी है। जिथे तुसी गुआचे हो सी मैं थोड़े नाल आके रहना है। सो बहुत फर्क वा, जेडे लोग दुनिया दे विच इंसान नू बेचदे आ, बच्चियां नू बेचदे आ, वुमेन्स नू बेचदे आ, ते उन्हां नू गुलामी दे विच लै आउंदे आ, उन्हां तों अपनी मर्जी दे नाल कम करवाउंदे आ, ਉਹਨਾਂ ਨਾਲ ਗੰਦਾ ਵਰਤਾਵ ਕਰਦੇ ਆ, ਉਹਨਾਂ ਨੂੰ ਭੁੱਖੇ ਰੱਖਦੇ ਆ, ਉਹਨਾਂ ਨੂੰ ਇੱਕ ਨਿੱਕੇ ਜਿਹੇ ਕਮਰੇ 'ਚ ਜਾਂ ਠੰਡ 'ਚ ਬਾਹਰ ਰਹਿਣ ਦਿੰਦੇ। ਪਰ ਇਹ ਜਿਹੜੀ ਕੁਰਬਾਨੀ ਦਿੱਤੀ ਹੈ ਜਿਹਨੇ ਸਾਰੀ ਦੁਨੀਆ ਨੂੰ ਬਣਾਉਣ ਵਾਲਾ ਆ, ਉਹ ਤੁਹਾਨੂੰ ਉੱਦਾਂ ਹੀ ਰੱਖ ਸਕਦਾ ਸੀਗਾ, ਉਹਨੂੰ ਲੋੜ ਨਹੀਂ ਸੀਗੀ ਤੁਹਾਨੂੰ ਪਾਪਾਂ ਦੇ ਵਿੱਚ ਮਰਨ ਦੇ ਸਕਦਾ ਸੀਗਾ, ਪਰ ਉਹਨੂੰ ਪਿਆਰ ਸੀ ਤੁਹਾਡੇ ਨਾਲ, ਉਹਨਾਂ ਨੂੰ ਤਰਸ ਸੀ ਤੁਹਾਡੇ ਨਾਲ। ਇਸ ਕਰਕੇ ਉਹਨਾਂ ਨੇ ਆਪਣਾ ਇਕਲੌਤਾ ਪੁੱਤਰ ਭੇਜਿਆ ਕਿ ਉਹ ਆਪਣਾ ਖੂਨ ਵਹਾ ਦੇਵੇ ਅਤੇ ਤੁਹਾਡੇ ਪਾਪਾਂ ਦੀ ਮਾਫ਼ੀ ਮਿਲ ਸਕਦੀ ਹੈ। ਫਿਰ ਵੀ ਉਹਨੇ ਸਾਨੂੰ ਫਰੀਡਮ ਦਿੱਤੀ ਆ, ਗੁਲਾਮ ਨਹੀਂ ਬਣਾਉਣ ਲਈ ਰੱਖਿਆ, ਆਪਣੇ ਧੀਆਂ ਪੁੱਤਰ ਬਣਾਉਣ ਨੂੰ। ਪਰ ਫਿਰ ਵੀ ਉਹ ਕਹਿੰਦਾ ਜੇ ਤੁਸੀਂ ਚਾਹੁੰਦੇ ਆ ਤਾਂ ਇਸ ਕੁਰਬਾਨੀ ਨੂੰ, ਇਸ ਗਿਫਟ ਨੂੰ ਕਬੂਲ ਕਰ ਲਓ, ਪਰ ਜੇ ਨਹੀਂ ਚਾਹੁੰਦੇ ਤੁਹਾਡੀ ਆਪਣੀ ਚੋਣ ਆ। ਪਰ ਜਿਹੜੇ ਗੁਲਾਮ ਲਏ ਜਾਂਦੇ ਥੋੜ੍ਹੇ ਜਿਹੇ ਪੈਸਿਆਂ ਦੀ ਖਾਤਰ, ਉਹਨਾਂ ਨੂੰ ਸ਼ੈਂਟਿਆਂ ਦੇ ਨਾਲ, ਡੰਡਿਆਂ ਦੇ ਨਾਲ ਭੁੱਖੇ ਰੱਖ ਕੇ ਗੁਲਾਮੀ ਕੀਤੀ ਜਾਂਦੀ, ਗੰਦੇ ਕੰਮਾਂ ਦੇ ਨਾਲ। ਪਰ ਇੱਥੇ ਸਾਨੂੰ ਪਿਤਾ ਪਰਮੇਸ਼ਰ ਦੇ ਧੀਆਂ ਪੁੱਤ ਕਹਾਉਣ ਲਈ ਖਰੀਦ ਲਿਆ। ਉਹਨੇ ਕੀਮਤ ਦਿੱਤੀ ਹੈ ਪਾਪਾਂ ਦੀ, ਕਿਉਂਕਿ ਤੁਹਾਨੂੰ ਤਾਂ ਉਹ ਇੰਨਾ ਜ਼ਿਆਦਾ ਪਿਆਰ ਕਰਦਾ ਕਿ ਤੁਹਾਡੇ ਤੁਲ ਉਹਦੇ ਕੋਲ ਕੋਈ ਚੀਜ਼ ਨਹੀਂ ਸੀਗੀ, ਤਾਂ ਹੀ ਉਹਨੇ ਤੁਹਾਨੂੰ ਪਿਆਰ ਕੀਤਾ। ਸੋ ਜੇ ਅਸੀਂ ਇਸ ਭੇਤ ਵਾਲੀ ਗੱਲ ਨੂੰ ਸਮਝ ਲਈਏ ਤੇ ਅਸੀਂ ਉਹਦੇ ਰਾਜ ਦੇ ਵਿੱਚ ਵੜ ਸਕਦੇ ਹਾਂ, ਸਾਡੀ ਕ੍ਰਿਸਮਸ ਦੇ ਵਿੱਚ ਅਸੀਂ ਉਹਦੇ ਕੋਲ ਆ ਸਕਦੇ ਹਾਂ। ਜਿੰਨੇ ਸਾਡੇ ਦੁੱਖ ਤਕਲੀਫ ਆ, ਗਮੀਆਂ ਆ, ਸਾਨੂੰ ਪਤਾ ਨਹੀਂ ਕਿੱਧਰ ਨੂੰ ਜਾਣਾ ਆ, ਉਹ ਕਹਿੰਦਾ ਰਾਹ ਵੀ ਮੈਂ ਤੁਹਾਨੂੰ ਦਿਖਾ ਲੂੰਗਾ, ਦੇਖ ਮੈਂ ਤੇਰੇ 'ਤੇ ਧਿਆਨ ਰੱਖ ਕੇ ਤੈਨੂੰ ਸਮਝ ਦਊਂਗਾ, ਕਿਉਂਕਿ ਤੈਨੂੰ ਨਹੀਂ ਪਤਾ, ਮੈਂ ਤੈਨੂੰ ਸਮਝ ਦਊਂਗਾ ਕਿ ਤੂੰ ਕਿਹੜੇ ਰਾਹ 'ਤੇ ਜਾਣਾ ਹੈ। ਹੇ ਭਾਰ ਦੇ ਥੱਲੇ ਦੱਬੇ ਲੋਕ, ਤੁਸੀਂ ਮੇਰੇ ਕੋਲ ਆਵੋ। ਉਹ ਫਰੀਡਮ ਵਾਲਿਆਂ ਨੂੰ ਨਹੀਂ ਸੱਦਦਾ, ਰਿਚ ਲੋਕਾਂ ਨੂੰ ਨਹੀਂ, ਜਿਹੜੇ ਕੋਈ ਵੀ ਕਹਿ ਸਕਦੇ, ਉਹ ਸਾਰਿਆਂ ਨੂੰ ਸੱਦਦਾ, ਚਾਹੇ ਤੁਸੀਂ ਅਮੀਰ ਹੋ, ਚਾਹੇ ਗਰੀਬ ਹੋ, ਚਾਹੇ ਪੜ੍ਹੇ ਹਾਂ, ਚਾਹੇ ਅਨਪੜ੍ਹ ਹੋ, ਚਾਹੇ ਰਾਜ ਕਰਦੇ ਹੋ ਅਤੇ ਚਾਹੇ ਗੁਲਾਮ ਹੋ। ਉਹ ਕਹਿੰਦਾ ਜਿੰਨੇ ਵੀ ਤੁਸੀਂ ਭਾਰ ਦੇ ਥੱਲੇ ਦੱਬੇ ਹੋਏ ਆ, ਤੁਸੀਂ ਮੇਰੇ ਕੋਲ ਆ ਜਾਓ ਤਾਂ ਮੈਂ ਤੁਹਾਨੂੰ ਆਰਾਮ ਦਊਂਗਾ, ਮੈਂ ਤੁਹਾਨੂੰ ਪੁੱਤਰ ਧੀਆਂ ਹੋਣ ਦਾ ਹੱਕ ਬਖਸ਼ੂਗਾ। ਸੋ ਤੁਸੀਂ ਅੱਜ ਫੈਸਲਾ ਕਰੋ, ਤੁਸੀਂ ਆਪਣਾ ਰਿਸ਼ਤਾ ਆਪਣੇ ਕ੍ਰੀਏਟਰ ਦੇ ਨਾਲ, ਆਪਣੇ ਪਿਤਾ ਦੇ ਨਾਲ ਬਣਾਉਣਾ ਚਾਹੁੰਦੇ ਆ, ਤੁਹਾਡੀ ਚੋਣ। ਆਮੇਨ ਆਮੇਨ। ਪਰਮੇਸ਼ਰ ਕਿੰਨਾ, ਇੰਨੀ ਕੁਰਬਾਨੀ ਦੇ ਕੇ ਵੀ, ਇੰਨੀ ਕੀਮਤ ਦੇ ਕੇ ਵੀ, ਫਿਰ ਵੀ ਸਾਡੇ ਨਾਲ ਇੰਨਾ ਈਜ਼ਲੀ ਵਰਤ ਰਿਹਾ ਹੈ ਕਿ ਜ਼ੋਰ ਨਹੀਂ ਪਾਉਂਦਾ। ਲੋਕ ਕਹਿੰਦੇ ਆ ਕਿ ਜ਼ੋਰ ਪਾ ਪਾ ਕੇ ਮਸੀਹੀ ਬਣਾਏ ਜਾਂਦੇ, ਨਹੀਂ, ਪਿਤਾ ਪਰਮੇਸ਼ਰ ਜ਼ੋਰ ਨਹੀਂ ਪਾ ਰਿਹਾ, ਉਹ ਫਰੀਡਮ ਦਿੰਦਾ ਹੈ, ਕਿਉਂਕਿ ਉਹ ਫਰੀਡਮ ਆ, ਪਿਆਰ ਵਾ, ਸ਼ਾਂਤੀ ਆ। ਜਿਹਨੂੰ ਅਸੀਂ ਪਿਆਰ ਕਰਦੇ, ਅਸੀਂ ਉਹਨੂੰ ਦਬਕਾ ਕੇ ਨਹੀਂ ਰੱਖ ਸਕਦੇ, ਉਹਨੂੰ ਅਸੀਂ ਪਿੰਜਰੇ ਵਿੱਚ ਨਹੀਂ ਰੱਖ ਸਕਦੇ, ਇਸ ਕਰਕੇ ਉਹ ਸਾਨੂੰ ਫਰੀਡਮ ਦੇ ਰਿਹਾ ਹੈ ਕਿ ਤੁਸੀਂ ਚੋਣ ਕਰੋ,
पर मैं ते थोड़े नाल रहना चाहुंदा आ, मैं थानू बहुत देना चाहुंदा, मैं थानू शांति देना चाहुंदा आ। सो आ जाओ तुसी अपना फैसला लो, तुसी की करना, बैरी की गुलामी दे विच रहना है जां परमेश्वर की आजादी दे विच। जिहड़ा गिफ्ट उन्हें दिता है उन्हों कबूल करना जां रिजैक्ट करना। बहुत सारिया एडवरटाइज होंदियां आ टीवी ते, इत्थे भी यीशु मसीह दे जन्मदिन की एडवरटाइज स्वर्ग दूतां ने कीती सी, उन्हीं आके स्नेह दिते सी। जो एडवरटाइज की जाती है यूट्यूब से होरना रेडियो के उत्ते टीवी के राही किसी तरीके नाल भी, सारे लोग सारिया चीज़ा नहीं लेंगे। जेड़े उस चीज़ को महत्व समझते, जेड़े सोचते आ इस चीज़ के लैन के नाल मेरा जीवन सही हो सकता ज मेरे जीवन दे फायदा हो सकता है, वह उन्होंने खरीद लेंगे। ये तो फ्री गिफ्ट वा, सिर्फ सानू समझन की लोड़ पैनी कि जिहड़ी स्वर्गदूतां ने एडवरटाइज की इहदा की मतलब वा, मैं लै लवां तेरे फायदे की है मैनूं, तुसीं सोचने। आमीन। आमीन। आपां हुण प्रे करांगे। प्रेज़ द लॉर्ड। जे तुसीं इस वेले इस क्रिसमस नूं नेरे दी किंगडम विचों निकल के लोह दे विच आउणा चाहुंदे आ, ते जो यीशु मसीह नूं परमिशन भेजिया सी ओह पाउणा चाहुंदे आ, ਤੁਸੀਂ ਅੱਜ ਪਾ ਸਕਦੇ ਹੋ। ਅਤੇ ਆਪਾਂ ਪ੍ਰੇ ਕਰਦੇ, ਜੇ ਤੁਸੀਂ ਤਿਆਰ ਆ ਤੁਸੀਂ ਮੇਰੇ ਨਾਲ ਪ੍ਰੇ ਕਰ ਸਕਦੇ ਹੋ। ਆ ਜਾਓ ਆਪਾਂ ਪ੍ਰੇ ਕਰੀਏ, ਫਿਰ ਉਸ ਤੋਂ ਬਾਅਦ ਆਪਾਂ ਪ੍ਰੇ ਕਰਾਂਗੇ ਜਿਨ੍ਹਾਂ ਨੂੰ ਮਿਰੇਕਲ ਦੀ ਲੋੜ ਆ। ਥੈਂਕ ਯੂ ਫਾਦਰ। ਸਵਰਗ ਪਿਤਾ ਹੀ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਕਰਦੇ ਹਾਂ। ਜਦੋਂ ਅਸੀਂ ਇਹ ਬਚਨ ਸ਼ੇਅਰ ਕਰਦੇ ਸੀ ਤੁਸੀਂ ਕਈਆਂ ਦੇ ਦਿਲ ਛੂਏ ਆ, ਤਾਂ ਸਵਰਗ ਪਿਤਾ ਉਹਨਾਂ ਨੂੰ ਇਸ ਵੇਲੇ ਆਉਂਦਾ ਵੀ ਉਹ ਵੀ ਇਸ ਜਿਹੜੀ ਤੁਸੀਂ ਗਿਫਟ ਭੇਜੀ ਸੀਗੀ, ਜਿਹੜਾ ਤੁਸੀਂ ਯੇਸੂ ਮਸੀਹ ਨੂੰ ਭੇਜਿਆ ਸੀਗਾ, ਅਤੇ ਉਹ ਵੀ ਕਬੂਲ ਕਰਨਾ ਚਾਹੁੰਦੇ ਆ, ਉਹ ਵੀ ਇਸ ਹਨੇਰੇ ਦੇ ਵਿੱਚੋਂ ਨਿਕਲ ਕੇ ਅਤੇ ਲੋਅ ਦੇ ਵਿੱਚ ਆਉਣਾ ਚਾਹੁੰਦੇ ਆ, ਤਾਂ ਸਵਰਗੀਤਾ ਤੁਸੀਂ ਅੱਜ ਜਿੰਨੇ ਵੀ ਤੁਹਾਡੇ ਨੂੰ ਹਾਂ ਕਹਿੰਦੇ ਆ ਤੁਹਾਨੂੰ, ਤਾਂ ਸਵਰਗੀਤਾ ਤੁਸੀਂ ਉਹਨੂੰ ਹਨੇਰੇ ਦੇ ਵਿੱਚੋਂ ਚੱਕ ਕੇ ਅਤੇ ਉਹਨੂੰ ਯਿਸੂ ਮਸੀਹ ਦੀ ਲੋਅ ਦੀ ਕਿੰਗਡਮ ਵਿੱਚ ਪਾ ਦਿਓ, ਤਾਂ ਸਵਰਗੀਤਾ ਤੁਹਾਡੇ ਬੇਟੇ ਬੇਟੀਆਂ ਬਣ ਜਾਣ। ਤਾਂ ਸਵਰਗੀਤਾ ਅਸੀਂ ਬਹੁਤ ਤੁਹਾਡੇ ਧੰਨਵਾਦੀ ਹਾਂ ਇਸ ਕ੍ਰਿਸਮਸ ਨੂੰ, ਬਹੁਤ ਮੇਰੇ ਭੈਣ ਭਰਾ ਇਹੀ ਫੈਸਲਾ ਕਰ ਰਹੇ ਆ, ਅਤੇ ਤੁਸੀਂ ਉਹਨਾਂ ਦੀ ਮਦਦ ਕਰੋ ਤੁਹਾਨੂੰ ਪਾ ਕੇ, ਅਤੇ ਉਹ ਤੁਹਾਡੇ ਨਾਲ ਚੱਲਦੇ ਰਹਿਣ। ਸਵਰਗਵਿਤਾ ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਯਿਸੂ ਮਸੀਹ ਦੇ ਨਾਂ ਦੇ ਵਿੱਚ ਕਰਦੇ ਹਾਂ। ਆਮੇਨ। ਹੋ ਸਕਦਾ ਇਸ ਵੇਲੇ ਤੁਹਾਨੂੰ ਮਿਰੇਕਲ ਦੀ ਲੋੜ ਆ, ਜਾਂ ਤੁਸੀਂ ਕੋਈ ਬਹੁਤ ਖਾਸ ਬਿਮਾਰ ਆ, ਅਤੇ ਜਾਂ ਤੁਹਾਡੀ ਫੈਮਿਲੀ ਦੇ ਵਿੱਚ ਕੋਈ ਪ੍ਰੋਬਲਮਸ ਆਈਆਂ, ਉਹਦਾ ਕੋਈ ਹੱਲ ਨਹੀਂ ਦਿੰਦਾ ਹੈਗਾ, ਜਾਂ ਹੋਰ ਕੋਈ ਪ੍ਰੋਬਲਮ ਆ ਜਿਹੜਾ ਇਸ ਦੁਨੀਆ ਵਿੱਚ ਤੁਹਾਨੂੰ ਕੋਈ ਰੀਜ਼ਨ ਨਹੀਂ ਲੱਭਦਾ ਹੈਗਾ, ਜਾਂ ਡਿਪਰੈਸ਼ਨ ਓਪਰੈਸ਼ਨ ਦੇ ਥੱਲੇ ਆ, ਕੋਈ ਜਵਾਬ ਨਹੀਂ ਲੱਭਦਾ ਹੈਗਾ, ਪਰਮੇਸ਼ੁਰ ਮਿਰੇਕਲ ਵਰਕਿੰਗ ਆ। ਇਸ ਕਰਕੇ ਮੈਂ ਤੁਹਾਡੇ ਵਾਸਤੇ ਪ੍ਰੇ ਕਰਨੀ ਹੈ, ਤੁਸੀਂ ਜਿੱਥੇ ਵੀ ਮੇਰੀ ਆਵਾਜ਼ ਨੂੰ ਸੁਣ ਰਹੇ ਆ, ਪਰਮੇਸ਼ੁਰ ਨੇ ਤੁਹਾਨੂੰ ਆਜ਼ਾਦ ਕਰਨ ਲੱਗ ਪੈਣਾ ਅਤੇ ਤੁਸੀਂ ਫਰੀ ਹੋਣ ਲੱਗ ਪੈਣਾ। ਆ ਜਾਓ ਆਪਾਂ ਪ੍ਰੇ ਕਰੀਏ। ਥੈਂਕ ਯੂ ਫਾਦਰ। ਸਵਰਗਵਿਤਾ ਹੀ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਕਰਦੇ ਹਾਂ। ਜਿੰਨੇ ਵੀ ਮੇਰੇ ਭੈਣ ਭਰਾ ਇਸ ਵੇਲੇ ਸੁਣ ਰਹੇ ਆ, ਉਹਨਾਂ ਨੂੰ ਮਿਰੇਕਲ ਦੀ ਲੋੜ ਆ, ਤਾਂ ਸਵਰਗੀਤਾ ਜਾਂ ਉਹ ਬਿਮਾਰੀ ਵਿੱਚ, ਜਾਂ ਕਿਸੇ ਕੈਂਸਰ ਦੇ ਵਿੱਚ, ਜਾਂ ਲਿਵਰ ਜਾਂ ਕਿਡਨੀ ਬਿਮਾਰੀ ਆ, ਜਾਂ ਕੋਈ ਖੂਨ ਦੀ ਬਿਮਾਰੀ ਆ, ਜਾਂ ਸਵਰਗੀਤਾ ਉਹਨਾਂ ਦਿਲ ਦੀ ਕਮਜ਼ੋਰੀ ਆ, ਜਾਂ ਹੋਰ ਕੋਈ ਬਿਮਾਰੀ ਆ, ਸਵਰਗੀਤਾ ਅਸੀਂ ਯੇਸੂ ਮਸੀਹ ਦੇ ਨਾਲ ਚੌਕੋਂ ਦਿੰਦੇ ਹਾਂ। ਇਸ ਵੇਲੇ ਸੁਪਰ ਨੈਚੁਰਲ ਮਿਰੇਕਲ ਹੋਵੇ ਉਹਨਾਂ ਵਾਸਤੇ, ਤਾਂ ਸਵਰਗੀਤਾ ਉਹਦੇ ਹਾਲਤ ਵਿੱਚੋਂ ਨਿਕਲਿਓ। ਤਾਂ ਸਵਰਗੀਤਾ ਜੇ ਪਰਿਵਾਰ ਦੇ ਵਿੱਚ ਇਸ ਵੇਲੇ ਕੋਈ ਗੜਬੜਾਈ ਆ, ਅਸੀਂ ਯੇਸੂ ਮਸੀਹ ਦੇ ਨਾਂ ਦੇ ਵਿੱਚ ਮੰਨਦੇ ਹਾਂ, ਉੱਥੇ ਸ਼ਾਂਤੀ, ਧੀਰਜ, ਖੁਸ਼ੀ ਜਿਹੜੀ ਤੁਹਾਡੇ ਕੋਲ ਆਉਂਦੀ ਹੈ ਉਹ ਆ ਜਾਵੇ। ਤਾਂ ਸਵਰਗੀਤਾ ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਕਰਦੇ ਹਾਂ, ਕਰਕੇ ਤੁਸੀਂ ਆਪਣੇ ਬੱਚਿਆਂ ਦੀ ਪ੍ਰਾਰਥਨਾ ਸੁਣਦੇ ਹਾਂ ਅਤੇ ਜਵਾਬ ਦਿੰਦੇ ਹਾਂ ਯੇਸੂ ਮਸੀਹ ਦੇ ਨਾਂ ਦੇ ਵਿੱਚ। ਆਮੇਨ। ਇੱਕ ਚੀਜ਼ ਹੋਰ ਪਹਿਲਾਂ ਕਹਿਣਾ ਚਾਹੁੰਦੇ ਹਾਂ, ਫਿਰ ਸੁਰਿੰਦਰ ਥੋੜ੍ਹੀ ਜਿਹੀ ਨੋਟਿਸ ਦੇਊਗੀ, ਉਹ ਇਹ ਆ ਕ੍ਰਿਸਮਿਸ ਹਾਲੀਡੇ, ਕ੍ਰਿਸਮਿਸ ਆਏ ਦਿਨ 12:15 'ਤੇ ਅਸੀਂ 15 ਮਿੰਟ ਵਾਸਤੇ ਪ੍ਰੋਗਰਾਮ ਫਿਰ ਦੇਵਾਂਗੇ। ਸੋ 25th of December ਐਟ 12:15 ਵੀ ਵਿਲ ਗਿਵ ਅ 15-minute ਮੈਸੇਜ, ਸੋ ਜ਼ਰੂਰ ਸੁਣਨਾ। ਹਾਂਜੀ, ਮੈਂ ਤੁਹਾਨੂੰ ਬਹੁਤ ਵਧਾਈਆਂ ਦਿੰਦੀ ਹਾਂ, ਤੁਸੀਂ ਨਾਈਸ ਕ੍ਰਿਸਮਿਸ ਲੈਣੀ, ਹਾਲੇਲੂਯਾ, ਅਤੇ ਚੰਗੀ ਤਰ੍ਹਾਂ ਤਿਆਰੀ ਕਰਨੀ, ਯਾ ਪਰ ਡੈਟਸ ਦੇ ਥੱਲੇ ਨਹੀਂ ਹੋਣਾ। ਯੈਸ, ਬਹੁਤ ਸਮਝ ਦੇ ਨਾਲ, ਕਈ ਵਾਰੀ ਲਾਸਟ ਮਿੰਟ 'ਤੇ ਸਾਨੂੰ ਕੁਛ ਲੱਭਦਾ ਨਹੀਂ ਜਿਹਨਾਂ ਨੂੰ ਅਸੀਂ ਪਿਆਰ ਕਰਦੇ ਹਾਂ, ਕੋਈ ਨਹੀਂ, ਸੇਲ ਲੱਗਣ ਵਾਲੀਆਂ ਹੀ ਆ,
सेल से खरीद लियो। मैं भी बहुत चीज़ा इदा रहन दिनी होंगी हाँ, करके उस चीज़ तो बगैर असी सार सकते होंगे, पर जे असी अंडरस्टैंड करते हैं एक दूए को फिर असी डेट्स तो फ्री रह सकते हैं। आमेन। सो मेरी सलाह है, बाकी थोड़े तुम आप अपना बटुआ देखना, अपना कार्ड देखना, कार्ड घर छड्या करो जो शॉपिंग कर जाने, पर अजकल हैरान वाली गल है एमजन के उत्ते भी ईबे के उ भी कार्ड चाहिए है, फिर घर ही होंगे है। सो कित इदा सीक्रेट प्लेस से रख दो जा मैनू फड़ा जाए, तो आप डेट्स के बच्चे नहीं होना। कहने की मतलब यही है, तुम बहुत अकल वाले हो, बहुत बुद्ध वाले हो, परमेश्वर ने थानू साजिया आ, तो तुम ओरी सुनियो तो जरूर तुम डेट तो फ्री रहोगे। आमेन। क्योंकि परमेश्वर थानू बहुत प्यार करता है। तो असी क्रिसमस वाले दिन 10:30 बजे चर्च के इकट्ठे होना है, That's right. जिन्हें भी तुम आ सकते हैं जरूर आयो। Yep. तो एको ही घंटे लिए होनी है, सो थोड़े को एक्सक्यूज़ नहीं होना कि साडा डिनर मिस हो जाना है। तुसी फिर भी अपना डिनर अपनी फैमिली के नाल इंजॉयमेंट करके खा सकते हैं। सो जरूर जे थोड़े को टाइम होवे जा कि बाहर नहीं गए, तुसी जरूर साडे नाल जुड़ना। तो प्रभु का धन्यवाद करते हैं। तो उस बाद 1 तरीक नूं भी अपनी 3:30 बजे फिर मीटिंग होगी चर्च के विच, जिहदे विच असी फन लवेंगे, परमेश्वर का धन्यवाद करांगे कि Amen. उन्हें साडे लई नवा साल दिया। It's going to be मैनूं fun एक and games. गल चेते आउंदी है कि नवें साल दे विच तुसीं एक सल्यूशन करो कि असी एक वचन जाने कि एक आयत प्रभु दे वचना दी सीखनी शुरू करनी है। जे असी हफ्ते दे विच जां 2 हफ्तिआं दे विच भी एक आयत सीख ली, सानूं उहदा बहुत बेनीफिट होना है। सो तुसीं इह भी अपने जीवन दे विच ऐड कर सकते, नवें साल के शुरू कर सकते हैं। आमेन। ताकि साडा जीवन नवे तरीके नाल बदल सके। उदों तक लई असी थानू ब्लैस करने हैं, ब्लैस करते हैं, तो तुसी भी दूजे नू ब्लैस करना। बी ब्लैस टू ब्लैस अदर्स। बहुत तरीके नाल ब्लैस कर सकते, प्यार दे के, शांति दे अक्षर बोल के असी उन्हां नू ब्लैस कर सकते, किसी नू इदां दे मौके ते खाने लई घर सद सकते। जरूरी नहीं होंगे कि असी बहुत डिशिज बनाई है, प्यार शांति जी वो एक ही डिश के नाल सू बहुत सबर दे सकती। सो तुसी इस टाइम पर यही करना जिन्होंने लोड़ है उन्होंने ब्लैसिंग दे सको। आमेन। उदों तक ले जय मसीह। जय मसीह दी। गॉड ब्लेस यू।